ਇਹ ਹੈ ਜੀ ਸਾਡੇ ਬਾਹਰ ਤੋਂ ਵਿਊ, ਕਾਫੀ ਸੋਹਣਾ ਹੈ। ਬਾਲਕਨੀ ਜੀ ਲੱਗੀ ਹੋਈ ਹੈ ਅਤੇ ਮੌਸਮ ਵੀ ਸਹੀ ਹੈ। ਆਹ ਤਿੰਨ ਇਹਨਾਂ ਨੇ ਲਾਈਟਾਂ ਜਿਹੀਆਂ ਟੰਗ ਕੇ ਥੋੜ੍ਹਾ ਜਿਹਾ ਮਾਹੌਲ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀ ਹੋਈ ਹੈ। ਅਤੇ ਬਸ ਚਲੀਏ ਚਲੀਏ ਬਾਈ ਟੀਮ। ਚਲੋ ਹਾਂਜੀ ਸ਼ੁਭੀ ਚੱਲੀਏ। ਮੋਰਨਿੰਗ ਹੋ ਗਈ ਜੀ ਗੁੱਡ, ਅਤੇ ਸਾਰੇ ਜਣੇ ਹੁਣ ਰੇਡੀ ਸ਼ੇਡੀ ਹੋ ਗਏ ਦੁਬਾਰੇ, ਅਤੇ ਰਾਤ ਬਸ ਵਲੌਗ ਦਾ ਐਂਡ ਨਹੀਂ ਕਰ ਹੋਇਆ ਦੁਬਾਰੇ, ਅਤੇ ਬਸ ਪੈਕ ਕਰ ਲਿਆ ਸਾਰਾ ਕੁਛ, ਅਸੀਂ ਆਪਣਾ ਸਮਾਨ ਸਮੇਟ ਲਿਆ ਅਤੇ ਰਾਤ ਆ ਕੇ ਨਾਲ ਲੱਗਦੀ ਗਿਰ ਕੇ ਸੋ ਗਏ। ਅਤੇ ਬਸ ਹੁਣ ਆਪਣਾ ਨਿਕਲਦੇ ਆਪਣੀ ਨੈਕਸਟ ਮੰਜ਼ਿਲ ਨੂੰ। ਅਤੇ ਮੈਂ ਤਾਂ ਆਪਣੀ ਕਦੇ ਟੀ ਸ਼ਰਟ ਹੀ ਲਿਆਇਆ ਦਾ, ਉਹ ਆਪਣਾ ਚੇਂਜ ਕਰ ਲਈ ਕਿਉਂਕਿ ਉਹਦੇ 'ਚ ਸਮੈਲ ਆਉਣ ਲੱਗ ਜੂਗੀ ਜੇ ਆਪਾਂ ਜ਼ਿਆਦਾ ਟਾਈਮ ਪਾ ਰੱਖੂਗੇ, ਤਾਂ ਕਰਕੇ ਆਪਾਂ ਚੇਂਜ ਕਰ ਲਈ। ਸ਼ੁਭੀ ਆਪਣੇ ਹੈੱਡਫੋਨ ਚੱਕ ਲਿਆ ਬਾਈ, ਠੀਕ ਹੈ। ਅਤੇ ਬਸ ਹੁਣ ਨਿਕਲਦੇ ਹਾਂ ਇੱਥੋਂ 55 ਨੰਬਰ ਬੱਸ 55 ਪਤਾ ਨਹੀਂ 205 ਨੰਬਰ ਫੜਨੀ ਹੈ ਜਿੱਥੇ ਆਪਾਂ ਜਾਣਾ ਹੈ, ਸੋ ਮਿਲਦੇ ਹਾਂ। ਪਹੁੰਚ ਗਏ ਜੀ ਆਪਾਂ ਬੱਸ ਸਟੋਪ 'ਤੇ, ਜਿੱਦਾਂ ਆਪਣੀ ਟੇਚੀ ਝੋਲੇ ਦੇ ਨਾਲ ਉਹ ਆ ਰਹੀ ਹੈ ਬੱਸ, ਦੇਖਦੇ ਹਾਂ ਬੈਠਦੇ ਹਾਂ ਹੁਣ ਇਹਦੇ 'ਚ। ਸਾਨੂੰ ਮਿਲੀ ਹੈ ਹੁਣ ਡਬਲ ਡੈਕ ਬੱਸ ਹੈ ਜਿਹੜੀ, ਸਭ 'ਤੇ ਲਾਸਟ ਸੀਟ ਹੈ, ਕੋਈ ਨਹੀਂ ਬੈਠਿਆ। ਕਿਤਨਾ ਫੀਲ ਹੋ ਰਿਹਾ ਸ਼ੁਭੀ? ਆਪਣੀ ਲਿਸਟ ਵੀ ਜ਼ਿਆਦਾ ਵਧੀਆ ਰਮਨ ਨੂੰ ਬਹੁਤ ਵਧੀਆ। ਅਤੇ ਜੇ ਆਪਣੀ ਗੱਲ ਕਰੀਏ ਤਾਂ ਆਪਾਂ ਨੂੰ ਬਹੁਤ ਵਧੀਆ ਫੀਲ ਹੋ ਰਿਹਾ ਕਿਉਂਕਿ ਥੋੜ੍ਹਾ ਜਿਹਾ ਅਲੱਗ ਐਕਸਪੀਰੀਅੰਸ ਹੈ ਹਰੇਕ ਚੀਜ਼ ਦਾ, ਸਿਟੀ ਅਲੱਗ ਹੈ, ਲੋਕ ਅਲੱਗ ਹੈ। ਬਾਅਦ ਸਾਨੂੰ ਏਡੀਆਂ ਏਡੀਆਂ ਬਿਲਡਿੰਗਾਂ ਦੇਖਣ ਨੂੰ ਮਿਲੀਆਂ, ਸਿਰਾ ਮੌਸਮ ਕਿੱਡੀ ਕੁ ਬਿਲਡਿੰਗ ਹੈ ਰਮਨ ਤੇਰੀ ਏਡੀ ਬਹੁਤ ਬੜੀ। ਰੁਕ ਜਾ ਸ਼ੁਭੀ ਇੱਕ ਵਾਰ ਚੈੱਕ ਕਰ ਲੈਂਦੇ ਕਿੱਥੇ ਜਾਣਾ ਆਪਾਂ, ਅਸੀਂ ਇਹ ਚੀਜ਼ ਐਕਸਪਲੋਰ ਕਰਨੀ ਸੀਗੀ ਇੱਥੇ, ਪਰ ਹਾਲੇ ਤੱਕ ਇਹ ਖੁੱਲ੍ਹੀ ਹੋ ਨਹੀਂ ਹੈ ਕਿਉਂਕਿ ਇਹ ਹੈ ਜੀ ਸਟਰੀਟ ਫੂਡ ਹੈ ਇੱਥੇ ਦਾ ਜਿਹੜਾ ਕਹਿੰਦੇ ਕਾਫੀ ਮਸ਼ਹੂਰ ਹੈ। ਬਾਕੀ ਅੱਜ ਤੁਹਾਨੂੰ ਸ਼ਾਇਦ ਸਾਊਥ ਵੱਲ ਵੀ ਅਸੀਂ ਜਾਵਾਂਗੇ, ਉਹ ਵੀ ਦਿਖਾਉਂਦੇ ਹਾਂ। ਕੀ ਕਹਿੰਦੇ ਓਪਨ ਹੈ? ਉਹ ਬਾਈ ਖਿਲਾ ਦੂ। ਥੋੜ੍ਹੀ ਜਿਹੀ ਮੁਸ਼ਕਲ ਤੋਂ ਬਾਅਦ ਸਾਨੂੰ ਇੱਥੇ ਮਿਲ ਗਿਆ ਰਾਈਸ, ਅਤੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਦੋ ਕਰ ਲਓ ਚਲੋ। ਅਤੇ ਆਹ ਸਾਰੀ ਮਤਲਬ ਸਟਰੀਟ ਹੈ ਜਿਹੜੀ ਕਹਿੰਦੇ ਸਟਰੀਟ ਫੂਡ ਦੀ ਉਹ ਹੈ। ਇਹ ਮੌਸਮ ਜਦ ਥੋੜ੍ਹਾ ਜਿਹਾ ਫਰਕ ਪੈ ਗਿਆ, ਧੁੱਪ ਜੀ ਨਿਕਲੀ ਪਰ ਚਮਕ ਜੀ ਰਿਹਾ ਮੱਥਾ, ਪਤਾ ਨਹੀਂ ਕਿਆ ਚੱਕਰ ਹੈ, ਇਹਦਾ ਟਰਾਲਾ ਜਾ ਰਿਹਾ ਪਿੱਛੇ। ਅਤੇ ਸੈਲਡ ਰਾਈਸ ਅਤੇ ਬੀਨਸ ਮਤਲਬ ਦਾਲ ਚੌਲੇ ਇੱਕ ਤਰ੍ਹਾਂ ਦੇ ਹੁੰਦਾ ਗਿਆ ਆ ਆਪਣਾ ਖਾਣਾ। ਅਤੇ ਆਪਾਂ ਫਿਰ ਹੁਣ ਤੁਰ ਪਏ ਅੱਗੇ ਵੱਲ ਨੂੰ, ਅਤੇ ਠੰਡ ਹੈਗੀ ਹੈ, ਮੌਸਮ ਠੰਡਾ ਹੈ, ਪਰ ਅਸੀਂ ਨਹੀਂ ਰੁਕ ਰਹੇ, ਅਸੀਂ ਜਾ ਰਹੇ ਹਾਂ। ਅਤੇ ਆਹ ਖੜਖੜ ਲਾਈ ਹੋਈ ਹੈ ਨਾ ਟੇਚੀ ਨੇ ਪੂਰੀ। ਅਸੀਂ ਬਸ ਹੁਣ ਸਿਟੀ ਟੂਰ ਕਰ ਰਹੇ ਹਾਂ ਹੌਲੀ ਹੌਲੀ, ਪੈਦਲ ਤਿੰਨੇ ਜਣੇ ਚਲੇ ਹੋਏ ਹੈ, ਸਾਡੀ ਟੌਰ ਨਾਲੇ ਹੈ। ਅਤੇ ਉਹ ਦੇਖੋ ਉੱਤੇ ਗਿਆ ਹੈ, ਟ੍ਰੇਨਾਂ ਟੰਗੀਆਂ ਹੋਈਆਂ, ਇਹ ਪੇਂਟਿੰਗ ਹੋ ਰਹੀ ਹੈ ਮਤਲਬ ਚੱਲ ਰਹੀ ਹੈ, ਪੇਂਟਿੰਗ ਕਰ ਰਹੇ ਹੈ। ਐਂ ਲੱਗ ਰਿਹਾ ਨਾ ਆਪਾਂ ਨੂੰ ਕਵਾੜ ਜਾ ਗਾਂਦੇ ਜਾ, ਪਰ ਇਹ ਹੈਗੀ ਅਸਲੀ ਪੇਂਟਿੰਗ ਉਰੇ ਦੀ, ਮਤਲਬ ਜਿਹੜੀ ਇਹ ਰੋਡ ਸਾਈਡ ਸਟਰੀਟ ਸਾਈਡ ਹੁੰਦੀ ਹੈ ਨਾ ਪੇਂਟਿੰਗ, ਉਹ ਚੀਜ਼ ਕਰ ਰਹੇ ਹੈ। ਉਹ ਦੇਖੋ ਟ੍ਰੇਨਾਂ ਖੜੀਆਂ ਉੱਪਰ, ਉਹ ਪਿੱਛੇ ਹੋਟਲ ਹੈ, ਸਾਰੀ ਸਟਰੀਟ 'ਤੇ ਹੋਈ ਹੋਈ ਹੈ। ਜਾਣਾ ਅਸੀਂ ਲੰਡਨ ਆਈ ਦੇਖਣ, ਅਤੇ ਉਰੇ ਤੋਂ ਬੱਸ ਲੈਣੀ ਆਪਾਂ 243 ਨੰਬਰ ਜਿਹੜੀ ਕਿ 24 ਘੰਟੇ ਚੱਲਦੀ ਰਹਿੰਦੀ ਹੈ, ਉਹ ਆ ਗਈ ਪਿੱਛੇ ਦੇ ਨਾਮ ਦੀ ਹੈ ਸ਼ੈਤਾਨ ਹਾਜ਼ਰ, ਉਹ 243 ਆ ਗਈ।
ਉਤਰ ਗਏ ਤੇ ਠੰਡ ਥੋੜੀ ਜੀ ਜ਼ਿਆਦਾ ਹੋਈ ਹੋਈ ਹੈ, ਧੁੱਪ ਵੀ ਚੜ੍ਹੀ ਹੈ, ਪਰ ਇਹ ਹੈ ਕਿ ਠੰਡ ਹਲੇ ਵੀ ਲੱਗ ਰਹੀ ਹੈ। ਸ਼ਾਇਦ ਉੱਥੇ ਨਾ H&M ਲਿਖਿਆ ਹੋਇਆ ਤਾਂ ਸ਼ਾਇਦ ਮੈਨੂੰ ਤਾਂ ਜੈਕਟ ਲੈਣੀ ਪੈਣੀ ਕਿਉਂਕਿ ਜ਼ਿਆਦਾ ਠੰਡ ਲੱਗ ਰਹੀ ਹੈ। ਆਹ ਦੇਖ ਲਓ ਆਪਾਂ ਪਹੁੰਚ ਗਏ ਆਪਣੀ ਡੈਸਟੀਨੇਸ਼ਨ 'ਤੇ ਅਤੇ ਇਹ ਹੈਗਾ ਏ ਲੰਡਨ ਆਈਰਮ। ਲੰਡਨ ਆਈ ਹੈ, ਇੱਥੇ ਤੁਸੀਂ ਘੁੰਮ ਸਕਦੇ ਹੋ ਅਤੇ ਇੱਥੇ ਸਾਰਾ ਲੰਡਨ ਦਿਖਦਾ ਹੈ। ਅਤੇ ਇਹ ਦੇਖੋ ਕਾਟੋ ਅਤੇ ਕਾਫੀ ਬੜਾ ਏ ਇੱਧਰ, ਬਿਲਡਿੰਗ ਜਿੱਡਾ ਹੀ ਹੈ ਮੇਰੇ ਹਿਸਾਬ ਨਾਲ ਤਾਂ, ਬਾਕੀ ਕਿਆ ਕਹਿ ਸਕਦੇ। ਕਹਿੰਦੇ ਸਾਰਾ ਲੰਡਨ ਦਿਖਦਾ ਇੱਥੋਂ, ਬਹਿ ਕੇ ਦੇਖਦੇ ਹਾਂ ਲੰਡਨ ਨੂੰ। ਖਾਲੀ ਬਾਈ ਉਰੇ ਦਾ ਅਤੇ ਭੀੜ ਦੀ ਗੱਲ ਕਰੀਏ ਤਾਂ ਭੀੜ ਬਹੁਤ ਜ਼ਿਆਦਾ ਹੈ, ਹਰ ਇੱਕ ਜਗ੍ਹਾ 'ਤੇ ਝੂਲੇ ਲੱਗੇ ਵੇ, ਉੱਧਰ ਛੋਟੇ ਝੂਲੇ ਲੱਗੇ ਵੇ ਅਤੇ ਇੱਧਰ ਵੱਡਾ ਭੰਗੂੜਾ ਲੱਗਿਆ ਹੋਇਆ। ਬੋਲੋ, ਦੋ ਜੈਕਟਾਂ ਕਹਦੇ ਪਾਈਆਂ ਹੋਈਆਂ? ਠੰਡ ਬਹੁਤ ਲੱਗ ਰਹੀ ਹੈ। ਠੰਡ ਬਹੁਤ ਜ਼ਿਆਦਾ ਹੈ, ਲੈਸਟਰ ਨਾਲੋਂ ਕਿੰਨੀ ਕੁ ਠੰਡ ਹੈ? ਜ਼ਿਆਦਾ ਨਾ। ਅਤੇ ਇੱਧਰ ਬੜੀ ਬੜੀ ਉੱਚੀ ਉੱਚੀ ਇਮਾਰਤਾਂ ਅਤੇ ਬਸ ਹੁਣ ਪਾਣੀ ਦੇਖ ਲੈਂਦੇ ਥੋੜ੍ਹਾ ਜਿਹਾ ਅਤੇ ਚੱਲਦੇ ਫਿਰ ਆਪਣੀ ਅਗਲੀ ਡੈਸਟੀਨੇਸ਼ਨ ਨੂੰ, ਫੋਟੋ ਫੋਟੋ ਖਿੱਚਦੇ ਇੱਕ ਅੱਧੀ ਉਰੇ। ਪਾਣੀ ਜਿਹੜਾ ਨਦੀ ਵਗਦੀ ਹੈ ਵਿੱਚ ਨੂੰ ਮੇਨ, ਆਹ ਦੇਖੋ ਇੰਨੀ ਕੁ ਸਪੀਡ 'ਚ ਘੁੰਮਦਾ ਹੈ, ਹੌਲੀ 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 ਹੌਲੀ। ਮੋਟਰਾਂ ਹੀ ਲੱਗੀਆਂ ਵਾ, ਉਹ ਦੇਖੋ ਮੋਟਰਾਂ ਘੁੰਮਾਉਣੀ ਚਾਹੀਦੀ। ਉਹ ਪਰਾਂ ਦਿਖ ਰਿਹਾ ਇਹ ਬਿੱਗ ਬੈਨ, ਹਵਾ ਚੱਲ ਰਹੀ ਹੈ ਥੋੜ੍ਹੀ, ਠੰਡ ਇੰਨੀ ਕੁ ਹੈ ਉਰੇ ਅਤੇ ਦੋ ਦੋ ਦੇ ਜੈਕਟਾਂ ਸਾਰਿਆਂ ਨੇ ਪਾਈਆਂ ਹੋਈਆਂ ਨੇ। ਅਸੀਂ ਫੋਟੋਆਂ ਖਿਚਾਉਣੇ ਵਾਸਤੇ ਚੌੜ ਤਾਂ ਕਰ ਲਈ ਸੀ ਅਤੇ ਕੱਪੜੇ ਅਤੇ ਆਹ ਉੱਪਰ ਵਾਲੀਆਂ ਜੈਕਟਾਂ ਤਾਰ ਲਈਆਂ ਵੀ ਅੱਧੀ ਬਾਹਾਂ 'ਚ ਫੋਟੋ ਖਿਚਾਉਂਗੇ, ਪਰ ਚੌੜ ਮਹਿੰਗੀ ਪੈ ਰਹੀ ਹੈ, ਨੱਕ ਚੱਲਣ ਲੱਗ ਗਿਆ, ਠੰਡ ਜ਼ਿਆਦਾ ਹੈ, ਜ਼ਿਆਦਾ ਦਾ ਮਤਲਬ ਬਹੁਤ ਜ਼ਿਆਦਾ ਹੈ ਠੰਡ। ਅਤੇ ਬਾਕੀ ਚਲੀਏ ਬਾਈ ਅੱਗੇ, ਹੁਣ ਜਾਂਦੇ ਹੈ ਕਿੱਥੇ ਹੈ, ਬਿੱਗ ਬੈਨ, ਬਿੱਗ ਬੈਨ ਉਹ ਬਿਲਕੁਲ ਸਾਹਮਣੇ ਜਿਹੜਾ ਦਿਖ ਰਿਹਾ ਤਾਂ ਬਸ ਉਹਦੇ ਕੋਲ ਚੱਲਦੇ ਹਾਂ, ਦੇਖਦੇ ਹਾਂ ਕੀ ਸੀਨ ਹੈ ਉਹ ਵੀ। ਅਤੇ ਆਹ ਬੰਦਾ ਪਤਾ ਨਹੀਂ ਕਿਆ ਵੇਚ ਰਿਹਾ, ਆਲਮੰਡਸ, ਰਸ਼ ਤੁਸੀਂ ਚੈੱਕ ਕਰ ਸਕਦੇ ਹੋ ਰਸ਼ ਕਿੰਨਾ ਹੈ। ਆਹ ਬੰਦਾ ਆਲਮੰਡਸ ਵੇਚ ਰਿਹਾ, ਉਹ ਵੀ ਗਰਮ ਗਰਮ ਵੇਚ ਰਿਹਾ। ਹਾਂ ਲਿਖਿਆ ਹੋਊਗਾ ਨਾ, ਯੈਸ ਪੀ, ਹਾਊ ਮੱਚ, 1 is £4, 2 for £7, 3 for £10 ਲਿਆ ਆਪਾਂ। ਇਹ ਤਾਂ ਪੂਰਾ ਗੁੜ ਵਾਲੀ ਗੱਚਕ ਵਾਲਾ ਟੇਸਟ ਹੈ। ਨਾ ਬੰਦਾ ਮੰਨਦਾ ਦੁਬਾਰੇ ਫਿਰ ਜਾਣੇ ਦਾ, ਪਰ ਇੰਨੇ ਰਸ਼ ਕਰਕੇ ਅਸੀਂ ਨਹੀਂ ਜਾ ਰਹੇ ਕਿਉਂਕਿ ਬਹੁਤ ਜ਼ਿਆਦਾ ਭੀੜ ਹੋਈ ਹੋਈ ਹੈ, ਕਿਉਂਕਿ ਉਰੀ ਸਾਰਾ ਦਿਨ ਪੁੱਟ ਜਾਣਾ ਅਤੇ ਸਾਡੀ ਅੱਜ ਰਾਤ ਦੀ 10:30 ਦੀ ਬੱਸ ਵੀ ਹੈਗੀ ਹੈ, ਵਾਪਸ ਅਸੀਂ ਲੈਸਟਰ ਜਾਣਾ ਅੱਜ 10:30 ਰਾਤ ਨੂੰ। ਆਹ ਬੰਦਾ ਦੂਰ ਵੀ ਇੰਨਾ ਵੇਚ ਰਿਹਾ ਇੱਧਰ, ਇੱਕ ਸਾਈਡ ਸਾਡੇ ਇਹ ਹੈ ਬਿੱਗ ਬੈਨ, ਹੈ ਨਾ ਬਿੱਗ ਬੈਨ, ਇੱਧਰ ਇਹ ਲੰਡਨ ਆਈ ਹੈ
ਤੇ ਗੱਬੇ ਅਸੀਂ ਝੂਜ ਰਹੇ ਹਾਂ ਆਪਣੇ ਨੱਕ ਦੇ ਨਾਲ ਕਿਉਂਕਿ ਬਹੁਤ ਜ਼ਿਆਦਾ ਠੰਡ ਹੈ, ਬਹੁਤ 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 ਜ਼ਿਆਦਾ ਠੰਡ ਹੈ। ਬਸ ਐਕਸਪਲੇਨ ਹੀ ਨਹੀਂ ਕਰ ਸਕਦੇ ਕਿੰਨੀ ਠੰਡ ਹੈ। ਬਾਕੀ ਆਹ ਨਦੀ ਪਈ ਜਿਹੜੀ ਬਹੁਤ ਹੀ ਡੂੰਘੀ ਤਾਂ ਲੱਗਦੀ, ਮੈਂ ਦਿਖਾਵਾਂ ਤੁਹਾਨੂੰ ਕਿਆ ਸੀ, ਮੈਂ ਕਿਆ ਕਹਿਣਾ ਚਾਹ ਰਿਹਾ। ਨਦੀ ਹੈ ਦੇਖੋ, ਠੀਕ ਹੈ, ਨਦੀ ਕਾ ਤਾਂ ਉਰੇ ਵੀ ਆਹ ਡੂੰਘੀ ਹੋਣੀ ਚਾਹੀਦੀ, ਪਰ ਉਰੇ ਪੱਥਰ ਪਏ, ਇਸਕਾ ਕਿਆ ਸੀ ਹੋ ਸਕਦਾ ਬਾਈ। ਨਦੀ ਹੈ ਕਿ ਨਾਲਾ ਆਏ ਹੋ, ਇਸਕਾ ਉਹ ਨਹੀਂ ਪਤਾ ਹੈ। ਚਲੋ ਕੋਈ ਗੱਲ ਨਹੀਂ, ਅਤੇ ਇੱਧਰ ਸ਼ੂਵੀ ਨੇ ਸਟਰੀਕਾਂ ਭੇਜ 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 ਮੱਤ ਮਾਰਿਆ ਪਿਆ, ਪਿੰਡ ਵਾਲਿਆਂ ਦਾ ਨਾਸ ਮਾਰਿਆ ਪਿਆ, ਸਟਰੀਕਾਂ ਭੇਜ ਭੇਜ ਗਏ। ਅਤੇ ਚਲੀਏ ਬਾਈ ਕਿਤੇ ਯਾਰ, ਬੈਠੀਏ ਥੋੜ੍ਹਾ ਟਾਈਮ, ਕੌਫੀ ਪੀਂਦੇ ਹਾਂ। ਚਲੋ ਲੈਨ ਪਤਾ ਕਿਹੜੀ ਹੈ ਤੁਹਾਨੂੰ ਮੈਂ ਦੱਸਾਂ, ਐਕਸਪਲੇਨ ਕਰਾਂ ਥੋੜ੍ਹਾ ਜਿਹਾ। ਇਹ ਹੈਗੀ ਹੈ ਟੇਕ ਅਵੇ ਵੀ ਲੈਨ ਖਾਲੀ, ਜਿਹਨੇ ਬੈਠਣਾ ਟੇਕ ਇਨ ਲੈਨ ਹੈ ਲੈਨ। ਬੋਲੇ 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 ਪੀਜ਼ਾ ਬਣਿਆ ਹੋਇਆ ਹੈ, ਪਰ ਇਹਨਾਂ ਵਧੀਆ ਬਣਿਆ ਹੋਇਆ ਬਹੁਤ ਸੋਹਣਾ। ਅਤੇ ਇਹਦੇ ਕੋ ਸਾਹਮਣੇ ਹੀ ਆਹ ਹੈ ਬੱਸਾਂ ਚੱਲਦੀਆਂ ਨੇ, ਬਾਈ ਆਹ ਵੇਚ ਰਿਹਾ। ਤੁਸੀਂ ਲੋਕੇਸ਼ਨ ਦੇਖੋ ਕਿੰਨੀ ਪਿਆਰੀ ਬਣਾਈ ਹੋਈ ਹੈ, ਅਤੇ ਕਲਾਕਾਰੀ ਕਿੰਨੀ ਸੋਹਣੀ ਦਿਖਾਈ ਹੋਈ ਹੈ ਵਿੱਚ ਵਿੱਚ। ਅਤੇ ਇੱਧਰ ਕਲਾਕਾਰ ਆ ਪਹੁੰਚੇ ਹੋਏ ਆ ਜਿਹੜੇ ਪੀੜੀਆਂ ਬਣਾ ਰਹੇ ਹੈ। ਆਹ ਬਾਈ ਮੈਨੂੰ ਲੱਗਦਾ ਕਿ ਆਹ ਵੇਚਦਾ ਬੁੱਕਾਂ ਵਾਕਾਂ ਜਾਂ ਵੇਚਦਾ ਪਤਾ ਨਹੀਂ ਗਿਆ। ਅਤੇ ਉੱਧਰ ਲੰਡਨ ਆਈ ਦਿਖ ਰਿਹਾ ਪੂਰਾ ਸੋਹਣਾ, ਅਤੇ ਆਹ ਹੇਠਾਂ ਸ਼ਿਪ ਚੱਲ ਰਹੀ ਹੈ, ਮਤਲਬ ਐਂ ਕਹਿ ਲਓ ਵਧੀਆ ਬਣਾਇਆ ਹੋਇਆ ਕੁੱਲ ਮਿਲਾ ਕੇ ਖੂਬਸੂਰਤ ਲੰਡਨ। ਲੰਡਨ ਦੀ ਬਾਤ ਹੀ ਅਲੱਗ ਹੈ, ਕਹਿੰਦੇ ਗੱਲਬਾਤ ਸਿਰਾ ਹੈ। ਇਹ ਤੁਸੀਂ ਤਾਂ ਦੇਖ ਹੀ ਰਹੇ ਹੈ ਮੇਰਾ ਹਾਲ ਹੋਇਆ ਹੋਇਆ ਬੁਰਾ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਜ਼ੁਕਾਮ ਹੋ ਗਿਆ, ਕਿਉਂਕਿ ਨਾ ਤਾਂ ਅਸੀਂ ਟੋਪੀ ਲੈ ਕੇ ਆਏ ਅਤੇ ਸਾਨੂੰ ਇੱਥੇ ਦਾ ਇੰਨਾ ਪਤਾ ਵੀ ਨਹੀਂ। ਨੈੱਟ 'ਤੇ ਲੋਕੇਸ਼ਨ ਲਾਉਂਦੇ ਹਾਂ ਤਾਂ ਪਹੁੰਚਦੇ ਜਾਣਾ ਕੀਤੀ ਹੁੰਦਾ, ਪਹੁੰਚਦੇ ਕਿਤੇ ਹੁੰਦੇ ਹਾਂ। ਅਤੇ ਬਾਕੀ ਚਲੋ ਹੁਣ ਕੋਈ ਗੱਲ ਨਹੀਂ, ਹੁਣ ਘਰ ਪਹੁੰਚੂਗੇ ਰਾਤ ਨੂੰ 1 ਵਜੇ ਅਸੀਂ ਘਰ ਪਹੁੰਚਣਾ, ਉਹ ਤੋਂ ਬਾਅਦ ਦੇਖਾਂਗੇ ਅੱਗੇ ਦਾ ਕੀ ਕਿੱਦਾਂ ਕੀ ਪ੍ਰੋਗਰਾਮ ਹੈ। ਅਤੇ ਬਾਕੀ ਚਲੀਏ ਬਾਈ ਫਿਰ ਇੱਥੇ ਬਕਿੰਗਮ ਪੈਲਸ ਦਿਖਾ ਦਾਂ ਤੁਹਾਨੂੰ, ਤੁਸੀਂ ਵੀ ਕਿਆ ਯਾਦ ਰੱਖੋਗੇ ਬਕਿੰਗਮ ਪੈਲਸ ਨਹੀਂ ਦੇਖਿਆ, ਸਾਡੇ ਰਿਸ਼ਤੇਦਾਰਾਂ ਦਾ ਪੈਲਸ ਦਿਖਾ ਦੂੰਗਾ ਤੁਹਾਨੂੰ ਹੁਣ ਮੈਂ। ਅੱਛਾ ਇਹ ਬਰਮਿੰਗਮ ਬਕਿੰਗਮ ਪੈਲਸ, ਬਰਮਿੰਗਮ ਨਹੀਂ ਬਕਿੰਗਮ ਹੈ। ਬਕਿੰਗਮ ਪੈਲਸ ਦੀ ਰਾਈਡ ਦਾ ਰੇਟ ਹੈਗਾ £20, ਅਤੇ ਹੋਰ ਖਾਸਾ ਟੂਰ ਹੈਗਾ £60, ਅਤੇ ਟਾਵਰ ਬ੍ਰਿਜ ਦੇ £50, ਕਾਫੀ ਮਹਿੰਗਾ ਯਾਰ, ਨੋਟ ਗੁੱਡ ਯਾਰ। ਕਾਏ ਇੱਕ ਉਹ ਪਿੱਛੇ ਵਾਲਾ ਹੈ, ਦੋ ਖੜ੍ਹੇ ਹੈ ਰਿਕਸ਼ੇ, ਆਹ ਖੜ੍ਹਿਆ ਹੈ ਰਿਕਸ਼ਾ, ਇੱਕ ਇੱਧਰ ਖੜ੍ਹਿਆ ਹੈ ਲੈਂਬਰਗਿਨੀ, ਉਹ ਦੇਖੋ ਪਿੱਛੇ ਵੀ ਖੜ੍ਹੇ ਆ ਕਾਫੀ। ਵਾਹ ਜੀ ਵਾਹ, ਹੈਂ ਅੰਦਰ ਤਾਂ ਹੈ ਨਹੀਂ, ਪੈਲਸ ਦੇ ਅੰਦਰ ਥੋੜ੍ਹੀ ਵੜ ਦਿੰਦੇ ਹਾਂ, ਬਾਹਰੋਂ ਬਾਹਰ ਦੇਖ ਸਕਦੇ, ਦੇਖਦੇ ਹਾਂ। ਚਲੋ ਕੁਛ ਆਪ ਮੂਰਤੀ ਜੀ ਬਣੀ ਹੋਈ ਇੱਧਰ। ਇਹ ਟਿਕਟਾਂ ਹੈਗੀਆਂ ਟ੍ਰੇਨ ਦੀਆਂ, ਜੇ ਆਪਾਂ ਉਰੋਂ ਟ੍ਰੇਨ ਲੈਣੀ ਹੈ ਕਿੱਧਰ ਹੀ, ਅਤੇ ਆਪਾਂ ਪਹੁੰਚ ਗਏ ਗ੍ਰਿਕਸ। ਬਹੁਤ ਬਹੁਤ ਧੰਨਵਾਦ ਗ੍ਰਿਕਸ ਵਾਲਿਆਂ ਦਾ ਜਿਨ੍ਹਾਂ ਨੇ ਉਰੇ ਖੋਲ੍ਹਿਆ ਹੋਇਆ ਆਪਣਾ, ਤਾਂ ਕਿ ਚਾਹ ਪੀ ਸਕੀਏ। ਬਹੁਤ ਠੰਡ ਲੱਗ ਰਹੀ ਤੀ ਅੱਜ, ਜਲੂਸ ਕਢਾ ਤੇ ਇਹਨਾਂ ਨੇ ਸਾਡਾ, ਅਤੇ ਲਈਏ। ਉਹ ਇਹ ਹੈਗਾ ਜੀ ਲੰਡਨ ਸਿਟੀ ਜਿਹੜੀ ਕਿ ਤੁਸੀਂ ਹੁਣ ਹੁਣੇ ਦੇਖ ਕੇ ਹਟੇ ਹੈ, ਅਤੇ
ਬਾਕੀ ਦਾ ਵਲੌਗ ਅਸੀਂ ਸਾਰਾ ਹੁਣ ਇਹਦੇ 'ਚ ਸ਼ੂਟ ਕਰਨਾ ਹੈ ਅਤੇ ਅਸੀਂ ਇਹ ਸਿਸਟਮ ਕੱਢ ਲਿਆ ਅਤੇ ਬਹੁਤ ਬਹੁਤ ਧੰਨਵਾਦ ਜਿਹੜੇ ਨੇ ਵੀ ਵਲੌਗ ਉਰੇ ਤੱਕ ਦੇਖਿਆ ਉਹਦਾ, ਕਿਉਂਕਿ ਵਲੌਗ ਕਾਫੀ ਵੱਡਾ ਵੀ ਹੋ ਗਿਆ ਹੋਊਗਾ, ਮਤਲਬ ਬਾਕੀ ਪਤਾ ਨਹੀਂ ਕਿਉਂਕਿ ਛੋਟੀ ਛੋਟੀ ਕਲਿੱਪਾਂ ਵੀ ਸੀਗੀਆਂ ਵਿੱਚ ਬੜੀ ਬੜੀਆਂ ਕਲਿੱਪਾਂ ਵੀ ਸੀਗੀਆਂ। ਅਤੇ ਥੋੜ੍ਹੀ ਜਿਹੀ ਰਾਏ ਜਾਣਦੇ ਆਪਣੇ ਬੰਦਿਆਂ ਨਾਲ ਇਸ ਟਾਈਮ ਖੜ੍ਹੇ ਹੈ ਕਿ ਇਹ ਕਿਵੇਂ ਦਾ ਟ੍ਰਿਪ ਕਿਵੇਂ ਦਾ ਰਿਹਾ। ਸਾਨੂੰ ਬਹੁਤ ਵਧੀਆ ਲੱਗਿਆ ਇੱਥੇ, ਅੱਜ ਇੱਥੇ ਆਉਣਾ ਸਾਡਾ ਡ੍ਰੀਮ ਸੀਗਾ, ਬਾਕੀ ਮੇਰਾ ਭਰਾ ਦੱਸੂਗਾ। ਭਰਾ ਦੱਸੋ ਨਜ਼ਾਰਾ ਆਇਆ ਲੰਡਨ ਵਾਂਗ, ਪਤਾ ਲੱਗਿਆ ਜੀ ਬਾਹਰ ਆਏ ਹੋਏ ਆ। ਆਪ ਵੀ ਆਓ, ਸਾਰੇ ਨਜ਼ਾਰੇ ਲਿਓ, ਜ਼ਿੰਦਗੀ ਕਹਿ ਗਿਆ ਸੀ ਉਹ ਮਹਿੰਗਾ ਬਹੁਤ ਆ, ਉਹ ਮਹਿੰਗਾ ਬਹੁਤ ਹੈ। ਅਤੇ ਜਿਹੜਾ ਕਿ ਸਾਨੂੰ ਪਤਾ ਲੱਗਿਆ ਉਰੇ ਕੰਮ ਕਹਿੰਦੇ ਮਿਲ ਜਾਂਦਾ ਹੈ, ਠੀਕ ਹੈ, ਜਿਹਨੂੰ ਵੀ ਕੰਮ ਦੀ ਦਿੱਕਤ ਆ ਰਹੀ ਹੈ ਆਲ ਓਵਰ ਦਾ ਯੂਕੇ ਦੇ ਵਿੱਚ, ਤਾਂ ਉਹ ਲੰਡਨ 'ਚ ਮੂਵ ਹੋ ਸਕਦਾ। ਲੰਡਨ 'ਚ ਕੰਮ ਹੈਗਾ ਕੁੜੀਆਂ ਲਈ ਵੀ, ਸਾਨੂੰ ਕੁੜੀ ਵੀ ਮਿਲੀ ਸੀਗੀ ਇੱਕ, ਉਹਨੇ ਆਪ ਦੱਸਿਆ ਇੱਥੇ ਹੀ ਕੁੜੀਆਂ ਲਈ ਕੰਮ ਹੈ ਜਾਂ ਨਹੀਂ, ਤੁਹਾਨੂੰ ਕਿਆ ਕਹਿ ਰਹੀ ਜੀ ਉਹ ਕੁੜੀ? ਇੱਥੇ ਮੈਨੂੰ ਕੁੜੀ ਮਿਲੀ ਸੀ ਅਤੇ ਉਹ ਨਹੀਂ ਦੱਸਿਆ ਵੀ ਇੱਥੇ ਕੰਮ ਵਾਧੂ ਹੋਊਗਾ, ਜਿਹਨਾਂ ਦੀ ਸਟੱਡੀ ਕੰਪਲੀਟ ਹੋ ਗਈ ਹੈ ਲੈਸਟਰ ਬਰਮਿੰਗਮ, ਜਿੱਥੇ ਵੀ ਹੈਗੇ ਮੂਵ ਹੋਣਾ ਚਾਹੁੰਦੇ ਤਾਂ ਤੁਸੀਂ ਇੱਥੇ ਮੂਵ ਹੋ ਸਕਦੇ ਤੇ ਹੋ ਰਹਿ ਰਹੇ ਹੈ, ਤਾਂ ਲੈਸਟਰ ਬਰਮਿੰਗਮ ਨਾਲੋਂ ਤੁਸੀਂ ਇੱਥੇ ਮੂਵ ਹੋ ਜਾਓ। ਪੇਰੇਟ ਵੀ ਇੱਥੇ ਉੱਥੇ ਨਾਲੋਂ ਡਬਲ ਹੈ ਕੈਸ਼ ਤੇ, ਜੇ ਹਾਂ ਲੈਸਟਰ 'ਚ ਜਾਂ ਬਰਮਿੰਗਮ 'ਚ 50 ਪਾਉਂਡ ਮਿਲਦਾ ਹੈ ਤਾਂ ਇੱਥੇ 70 ਤੋਂ 80 ਪਾਉਂਡ ਈਜ਼ੀਲੀ ਮਿਲ ਰਿਹਾ ਹੈ। ਪਰ ਸਿਰਫ ਕਿਆ ਕੋਸਟ ਕੀ ਹੈ ਤੁਹਾਡੀ ਜੇ ਤੁਸੀਂ, ਬਟ ਤੁਸੀਂ ਜੇ ਸ਼ੇਅਰਿੰਗ 'ਚ ਰਹਿੰਦੇ ਹੈ ਤਾਂ ਤੁਹਾਡੇ ਲਈ ਬੈਸਟ ਹੋ ਜਾਊਗਾ, ਕਿਉਂਕਿ ਸ਼ੇਅਰਿੰਗ ਦੇ ਵਿੱਚ ਤੁਹਾਨੂੰ ਓਨਾ ਹੀ ਰੈਂਟ ਆਉਣਾ ਜਿੰਨਾ ਕਿ ਲੈਸਟਰ ਅਤੇ ਬਰਮਿੰਗਮ ਦੇ ਵਿੱਚ ਰੈਂਟ ਆਉਂਦਾ ਹੈ। ਅਤੇ ਬਹੁਤ ਵਧੀਆ ਲੱਗਿਆ ਸਾਨੂੰ ਇਸ ਟ੍ਰਿਪ 'ਚ ਆ ਕੇ ਇੱਥੇ ਇੰਜੋਏ ਕਰਕੇ, ਅਤੇ ਬਸ ਹੁਣ ਅੱਗੇ ਨਿਕਲਦੇ ਹਾਂ ਅਤੇ ਵਲੌਗ ਉੱਧਰ ਬਣਾਉਂਦੇ ਹਾਂ। ਜਦ ਤੱਕ ਲਈ ਤੁਸੀਂ ਚੈਨਲ ਸਬਸਕ੍ਰਾਈਬ ਕਰ ਦਿਉ, ਕਿਉਂਕਿ ਸੋ ਆਹ ਹੈ ਜੀ ਇੱਧਰ ਜਿਹੜੀ ਇਮਾਰਤ ਬਣੀ ਹੋਈ ਹੈ, ਇਹਦਾ ਨਾਮ ਹੈ ਬਿੱਗ ਬੈਨ। ਬਿੱਗ ਬੈਨ ਇਹਨੂੰ ਤਾਂ ਕਿਹਾ ਜਾਂਦਾ ਹੈ ਕਿਉਂਕਿ ਇਹਦੇ ਉੱਪਰ ਨਾ ਉਹ ਟੈਂਪੀਸ ਲੱਗਿਆ ਹੋਇਆ ਹੈ, ਟੈਂਪੀਸ ਲੱਗਣੇ ਕਰਕੇ ਇਹਨੂੰ ਇੱਕ ਐਂ ਕਿਹਾ ਜਾਂਦਾ ਹੈ ਕਿ ਜਦੋਂ ਇਹਦਾ ਟਾਈਮ ਬਦਲਦਾ ਹੈ, ਜਦੋਂ ਉਰੇ ਯੂਕੇ 'ਚ ਟਾਈਮ ਬਦਲਦਾ ਨਾ ਸਭ ਤੋਂ ਪਹਿਲਾਂ, ਅਤੇ ਇਹਦਾ ਟਾਈਮ ਬਦਲਦਾ ਹੈ, ਮਤਲਬ ਕਈ ਆਏ ਸਾਲ ਨਾ ਘੰਟਾ ਅੱਗੇ ਪਿੱਛੇ ਹੁੰਦਾ ਜਿਹੜਾ, ਉਹ ਪਹਿਲਾਂ ਸਭ ਤੋਂ ਪਹਿਲਾਂ ਇਹਦੇ 'ਤੇ ਹੁੰਦਾ, ਬਾਕੀ ਸਾਰੇ ਟੈਂਪੀਸਾਂ ਦੇ ਬਾਅਦ 'ਚੋਂ ਹੁੰਦਾ ਹੈ। ਅਤੇ ਆਹ ਬਿਲਕੁਲ ਹੀ ਲੰਡਨ ਆਈ ਦੇ ਸਾਹਮਣੇ ਬਣੀ ਹੋਈ ਹੈ ਇਮਾਰਤ, ਅਤੇ ਇਹ ਜਿਹੜੀਆਂ ਉਰੇ ਬੱਸਾਂ ਚੱਲ ਰਹੀਆਂ ਉਹ ਵੀ ਬਹੁਤ ਪਿਆਰੀਆਂ ਨੇ। ਹੁਣ ਵੀਡੀਓ ਦੀ ਕੁਆਲਿਟੀ ਤੁਸੀਂ ਆਪ ਦੱਸੋਗੇ ਕਮੈਂਟਾਂ 'ਚ ਕਿ ਕਿਵੇਂ ਦੀ ਆ ਰਹੀ ਹੈ। ਬਾਕੀ ਇੰਗਲੈਂਡ ਦਾ ਝੰਡਾ ਉਹ ਸਾਹਮਣੇ ਝੂਲ ਰਿਹਾ ਹੈ, ਅਤੇ ਇੱਧਰ ਵੀ ਇੰਗਲੈਂਡ ਦਾ ਝੰਡਾ ਝੂਲ ਰਿਹਾ। ਅਤੇ ਵੈਦਰ ਦੀ ਗੱਲ ਕਰੀਏ ਤਾਂ ਵੈਦਰ ਬਹੁਤ ਸੋਹਣਾ ਹੈ, ਅਤੇ ਸਾਰਾ ਲੰਡਨ ਸ਼ਹਿਰ ਮਤਲਬ ਐਂ ਸਮਝ ਲਓ ਕਿ ਜੰਨਤ ਦਾ ਸ਼ਹਿਰ ਹੈ, ਠੀਕ ਹੈ। ਇੱਥੇ ਇਹ ਟੂਰ ਐਂਡ ਟਰੈਵਲਸ ਦੀਆਂ ਬੱਸਾਂ ਬਹੁਤ ਚੱਲਦੀਆਂ ਨੇ, ਠੀਕ ਹੈ, ਪਿੱਛੇ ਪਿੱਛੇ ਬੱਸ ਨਾਮ ਦਾ ਟੂਰ ਐਂਡ ਟਰੈਵਲ ਦੀ ਬੱਸਾਂ ਨੇ। ਅਤੇ ਇੱਧਰ ਸ਼ੁਭੀ ਸਮਾਨ ਲਿਆ ਆ, ਵੀ ਇੱਕ ਲੈ ਕੇ ਆਇਆ ਇਹ ਐਪਲ ਜੂਸ ਅਤੇ ਦੂਜਾ ਇਹ ਅਖਬਾਰ। ਕਿਉਂ ਲੈ ਕੇ ਆਇਆ? ਅਤੇ ਆਪਾਂ ਇਸ ਟਾਈਮ ਖੜ੍ਹੇ ਹਾਂ ਲੰਡਨ ਦੇ ਵਿੱਚ, ਜਿਵੇਂ ਕਿ ਹੁਣੇ ਆਪਾਂ ਵਲੌਗ ਦੂਸਰੇ ਫੋਨ ਤੋਂ ਬੰਦ ਕੀਤਾ ਅਤੇ ਇਹਦੇ ਨਾਲ ਆਪਾਂ ਸਟਾਰਟ ਕਰਤਾ, ਕਿਉਂਕਿ ਹੁਣ ਜਿਹੜਾ ਵੀ ਵਲੌਗ ਆਊਗਾ ਉਹ ਐਸੇ ਦੇ ਵਿੱਚ ਆਪਾਂ ਬਣਾਉਣਾ ਹੈ। ਅਤੇ ਅੱਗੇ ਦਾ ਮਤਲਬ ਆਪਾਂ ਇਹਦੀ ਵੀ ਕੁਆਲਿਟੀ ਦਾ ਪਤਾ ਕਰ ਲਈਏ ਅਤੇ ਆਪਾਂ ਨੂੰ ਨੌਲੇਜ ਹੋ ਜੂਗੀ ਇਹ ਕਿਵੇਂ ਦਾ ਵਲੌਗ ਬਣਾਉਂਦਾ ਹੈ। ਅਤੇ ਇਸ ਟਾਈਮ ਆਪਾਂ ਖੜ੍ਹੇ ਹਾਂ ਜਿਹੜੇ ਵਿਕਟੋਰੀਆ ਵਾਲੀ ਲਾਈਨ ਦੇ ਕੋਲ, ਕਿ ਆਪਾਂ ਨੂੰ ਚਾਹੀਦੀ ਹੈ ਵਿਕਟੋਰੀਆ ਵਾਲੀ ਟ੍ਰੇਨ। ਹੁਣ ਆਪਾਂ ਜਿਹੜੀ ਆਪਣੀ ਬੱਸ ਹੈ ਰਾਤ ਨੂੰ ਉਹ ਹੈਗੀ ਵਿਕਟੋਰੀਆ ਲਾਈਨ 'ਤੇ,
ਤੇ ਸਾਡੇ ਕੋਲ ਹਲੇ ਬਹੁਤ ਜ਼ਿਆਦਾ ਟਾਈਮ ਹੈ। ਬਾਕੀ ਸ਼ੂਬੀ ਭਾਈ ਆ ਗਏ, ਸ਼ੂਬੀ ਭਾਈ ਨੂੰ ਪੁੱਛਦੇ ਹਾਂ। ਸ਼ੂਬੀ ਭਾਈ ਕਿੱਦਾਂ, ਕੀ ਪ੍ਰੋਗਰਾਮ? ਵਾਸ਼ਰੂਮ ਜਾਣਾ ਇਹਨਾਂ ਬੰਦੇ ਨੇ, ਇਹਨਾਂ ਹੋਰ ਕੁਛ ਨਹੀਂ ਕਰਨਾ, ਸਿਰਫ ਵਾਸ਼ਰੂਮ ਕਰਨ ਆਇਆ ਇਹ। ਮਿਲੇ ਨਹੀਂ ਰਿਹਾ। ਚਲੋ ਆ, ਰਮਨ ਅੰਦਰ ਪਤਾ ਨਹੀਂ ਕਿਆ ਦੇਖ ਰਹੀ ਹੈ। ਇੱਥੇ ਗਿਫਟ ਦੀ ਦੁਕਾਨ ਹੈ ਅਤੇ ਇੱਥੇ ਉਹ ਬੜੀ ਹੋਈ ਅੰਦਰ ਪਤਾ ਨਹੀਂ ਕਿਆ ਕਰ ਰਹੀ ਹੈ। ਅਤੇ ਬਸ ਹੁਣ ਦੇਖਦੇ ਹਾਂ ਆਪਣਾ ਅੱਗੇ ਦਾ ਪ੍ਰੋਗਰਾਮ ਸਾਰਾ। ਅਤੇ ਹੈਲੋ ਕਰ ਦਿਓ ਸਾਰੀ ਪਬਲਿਕ ਨੂੰ ਜਿਹੜੀ ਆਪਣੇ ਨਾਲ ਜੁੜੀ ਹੋਈ ਹੈ, ਅਤੇ ਧੰਨਵਾਦ ਕਰ ਦਿਓ 12,500 ਸਬਸਕ੍ਰਾਈਬਰ ਕਰਕੇ। ਬਹੁਤ ਬਹੁਤ ਧੰਨਵਾਦ। ਹੋਰ ਕਰੋ ਸਬਸਕ੍ਰਾਈਬ ਜਿੰਨੇ ਵੀ ਮਤਲਬ ਹੈਗੇ ਆ ਤੁਸੀਂ ਦੇਖ ਰਹੇ ਹੋ ਜਿਹੜੇ ਵਲੌਗ ਨਾਲ ਜੁੜੇ ਹੋਏ ਆ, ਅਤੇ ਇਸ ਵਲੌਗ ਦੀ ਪ੍ਰਮੋਸ਼ਨ ਸਾਡੇ ਵੱਲੋਂ ਤਾਂ ਗੱਡ ਕੇ ਹੋਊਗੀ। ਬਾਕੀ ਤੁਸੀਂ ਵੀ ਆਪਣੇ ਲਾਈਕ ਕਮੈਂਟ ਸ਼ੇਅਰ ਕਰ ਦਿਓ, ਕਿਉਂਕਿ ਇਹ ਲੰਡਨ ਦਾ ਵਲੌਗ ਹੈ, ਕੋਈ ਛੋਟੀ ਮੋਟੀ ਗੱਲ ਨਹੀਂ ਕਹਿੰਦੇ। ਚਲੋ ਫਿਰ ਅੱਗੇ ਚੱਲੀਏ। ਕਿੱਥੇ ਆ ਗਏ? ਲੰਡਨ ਆ ਗਏ ਓਏ। ਲੰਡਨ ਆ ਗਏ ਜੀ, ਲੰਡਨ ਆ ਗਏ। ਲੰਡਨ ਦੀ ਗੱਲਬਾਤ ਹੀ ਵਧੀਆ। ਹਿਸਾਬ ਕਿਤਾਬ ਸਾਨੂੰ ਕੋਈ ਨਹੀਂ ਪਤਾ ਲੱਗ ਰਿਹਾ ਕਿ ਕਿਵੇਂ ਦੀ ਆ ਰਹੀ ਹੈ ਆਵਾਜ਼। ਬਾਕੀ ਹੁਣ ਅਸੀਂ ਹੇਠਾਂ ਜਾ ਰਹੇ ਹਾਂ, ਅਤੇ ਟ੍ਰੇਨ ਦਾ ਇਹ ਹੈ ਕਿ ਸਾਡੇ ਕੋਲ ਕਾਫੀ ਟਾਈਮ ਪਿਆ ਹੈ ਹਲੇ। ਸਾਡਾ ਕਿਆ ਬਣਾਇਆ ਸੀ ਪ੍ਰੋਗਰਾਮ, ਬਣਾਇਆ ਕਿ ਇੱਕ ਟ੍ਰੇਨ ਦੇ ਵਿੱਚ ਵੜ ਕੇ ਬਹਿ ਜਾਣਾ ਅਤੇ ਬਸ ਆਪਣਾ ਜਾਈ ਜਾਣਾ, ਤੁਰੀ ਜਾਣਾ, ਅਤੇ ਜਿਹੜੀ ਮਰਜ਼ੀ ਟ੍ਰੇਨ 'ਚ ਦੇਖ ਲੈਂਦੇ ਆ। ਪਲੈਟਫਾਰਮ 3 ਜੁਬਲੀ ਵਾਲੀ 'ਚ ਫੜੀਏ, ਇਹ ਜਾਊਗੀ ਸਟੈਟਫੋਰਡ। ਨਹੀਂ, ਇਹ ਛੋਟੀ ਟ੍ਰੇਨ ਹੈ, ਬੜੀ ਟ੍ਰੇਨ ਫੜੋ, ਜੁਬਲੀ ਪਲੈਟਫਾਰਮ ਨੰਬਰ 4 ਫੜੋ। ਅਤੇ ਪੂਰੀ ਟੀਮ ਇੱਧਰ ਇੱਧਰ ਨੀਚੇ ਹੈ, ਪਲੈਟਫਾਰਮ ਨੰਬਰ 4 ਉਹ ਦੇਖੋ, ਅਤੇ ਆਪਾਂ ਸਭ ਤੋਂ ਨੀਚੇ ਵਾਲੀ ਟ੍ਰੇਨ 'ਚ ਜਾ ਰਹੇ ਹਾਂ। ਤੁਸੀਂ ਐਂ ਦੇਖ ਲਓ ਲੰਡਨ ਪੱਟਿਆ ਵਾ ਕਿੰਨਾ ਗਾ, ਕਿੰਨਾ ਪੱਟਿਆ ਹੋਇਆ ਇਹ ਦੇਖੋ। ਸੌ ਫੁੱਟ ਡਾਊਨ ਆ ਗਏ ਹੁਣੇ ਅਸੀਂ, ਕਿਉਂਕਿ ਤੁਸੀਂ ਆਪ ਸੋਚੋ ਜ਼ਿਆਦਾ ਹੋਊਗਾ। ਯਾ ਸੋਰੀ ਪਾਪਾ ਜੀ। ਅਤੇ ਆਹ ਦੇਖ ਲਓ ਕਿ ਇੱਧਰ ਵੀ ਪੂਰਾ, ਆਹ ਦੇਖੋ ਮੇਰੇ ਸਿਰ 'ਚ ਵੀ ਵੱਜ ਸਕਦਾ ਇਹ ਨਹੀਂ। ਅਤੇ ਚਲੋ ਬਸ ਹੁਣ ਫੜਦੇ ਹਾਂ ਟ੍ਰੇਨ 'ਤੇ, ਦਿਖਾਉਂਦੇ ਹਾਂ ਤੁਹਾਨੂੰ ਟ੍ਰੇਨ ਕਿੱਦਾਂ ਫੜਨੀ ਹੈ। ਫੜਨੀ ਤਾਂ ਉਰੇ ਕਿਹਾ ਹੈ, ਆ ਜਾਂਦੀ ਹੈ, ਰੁਕ ਜਾਂਦੀ ਹੈ, ਚੜ੍ਹ ਜਾਣਾ ਬਸ। ਹੁਣ ਬੈਸਟ ਐਂਡ ਉਹ ਹੈ ਸਟੇਸ਼ਨ, ਇੱਧਰ ਡਾਇਰੈਕਟ ਲਾਈਨ ਨੂੰ ਜਾਣਾ ਜੇ ਕਿਸੇ ਨੇ, ਡਾਇਰੈਕਟ ਲਾਈਨ 'ਤੇ ਚਲੇ ਜਾਂਦੇ ਹਾਂ। ਅਤੇ ਇੱਧਰ ਆਪਣਾ ਵੈਸਟ ਐਂਡ ਪਲੈਟਫਾਰਮ ਨੰਬਰ ਜੁਬਲੀ ਵਾਲਾ ਦਾ 4 ਹੈ। ਅਤੇ ਆਹ ਦੇਖੋ ਪੌੜੀਆਂ, ਕਿੰਨਾ ਖਤਰਨਾਕ ਸਿਸਟਮ ਹੋਇਆ ਇੱਧਰ। ਅਤੇ ਮੈਂ ਆਹ ਦੇਖਣਾ ਕਿ ਵੀਡੀਓ ਚੱਲ ਰਹੀ ਹੈ। ਤੁਸੀਂ ਐਂ ਦੇਖੋ, ਉਹ ਦੇਖੋ ਉੱਪਰ ਲਾਈਟਾਂ ਕਿੱਥੇ ਲੱਗੀਆਂ ਹੋਈਆਂ, ਆਹ ਵੀ ਹੈ ਉੱਪਰ। ਉਰੇ ਨਾ ਭੂਤ ਵਾਲੀ ਫਿਲਮ ਜੋਇਨ ਬਣ ਸਕਦੀ ਹੈ, ਘੈਂਟ ਵਾਲੀ। ਓ ਟ੍ਰੇਨ ਮੇ ਰਹਿਤਾ ਥਾ ਇੱਕ ਜੰਗਲੀ ਸਾਇਆ। ਅਤੇ ਇਹਦੇ ਪੱਟੇ ਹੋਏ ਆ ਲੋਕ ਬਿੱਗ ਬੈਨ 'ਤੇ ਲੰਡਨ ਆਈ ਦੇ। ਸਾਡਾ ਸ਼ੂਬੀ ਨਹੀਂ ਪੱਟਿਆ, ਪਰ ਸ਼ੂਬੀ ਫਿਰ ਚੜ੍ਹਾਈ ਹੈ ਸ਼ੂਬੀ 'ਤੇ ਹੈ। ਆਵੇਗੀ। ਅਤੇ ਇਹ ਹੈ ਜੀ ਜੁਬਲੀ ਲੈਨ, ਇੱਥੇ ਟ੍ਰੇਨ ਆਉਣੀ ਹੈ ਹੁਣ। ਚਿਲਫੋ ਅਸੀਂ ਇਸ ਟ੍ਰੇਨ 'ਚ ਚੜ੍ਹ ਕੇ ਆਏ ਹਾਂ, ਅਤੇ ਹੁਣ ਸਾਡਾ ਮਨ ਕਰ ਗਿਆ ਕਿ ਐਲੀਜ਼ਾਬੈਥ ਲਾਈਨ 'ਚ ਜਾਣਾ ਹੈ। ਅਤੇ ਹਾਂ
ਪਿੱਛਾ ਕਰਿਆ ਪੀ ਪੀ ਤੇ ਇੱਧਰ ਹੈ ਜੀ ਅਲੀਜ਼ਾਬੈਥ ਲੈਨ ਰਾਈਟ ਹੈਂਡ ਸਾਈਡ ਪੂਰੇ ਗਾਹ ਪਾਉਂਦੀ ਹੈ ਵੀ ਜਾਣ ਲੱਗੀ ਤੇ ਇੱਧਰ ਨੂੰ ਉੱਪਰ ਜਾਣ ਨੂੰ ਕਹਿੰਦੇ ਆ ਅਲੀਜ਼ਾਬੈਥ ਲਾਈਨ ਉੱਪਰ ਆਓ ਦੇਖੋ ਲਿਖਿਆ ਹੋਇਆ ਨੀਲੇ ਜਿਹੇ ਅੱਖਰਾਂ 'ਚ ਅਲੀਜ਼ਾਬੈਥ ਲਾਈਨ ਚੜੋ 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 ਜੀ ਚੜੋ ਤੁਸੀਂ ਆਹ ਦੇਖ ਸਕਦੇ ਵੀ ਆਪਾਂ ਕਿੰਨੀ ਨੀਚੇ ਚੱਲ ਉੱਪਰ ਵਾਲੀ ਟ੍ਰੇਨ ਚਲੀ ਜਾਵੇ ਤੇ ਚੇਤਾ ਹੋ ਜਾਊਗਾ ਕਿ ਨਾ ਨੀਂਦ ਆਉਂਦੀ ਹੈ ਤੇ ਸ਼ੂਬੀ ਇੱਧਰ ਪੈਟਰੋਲ ਪੀਣ ਲੱਗਿਆ ਆਈ ਲੱਗ ਰਿਹਾ ਹੈ ਨਾ ਕਹਿੰਦਾ ਅੱਗ ਲਾਊਗਾ ਸਿਰ ਚੜ ਕੇ ਮਰੂੰਗਾ ਕਹਿੰਦਾ ਸਿਰ ਚੜ ਕੇ ਨਹੀਂ ਆਹ ਮੈਂ ਵੀ ਐਟਮਾਂ ਫੇਜ ਕਰੂੰਗਾ ਅੱਗ ਲਾ ਕੇ ਮੂਰੇ ਉੱਪਰ ਦੇ ਪੈਟਰੋਲ ਕੀ ਮੂੰਹਾਂ ਦੇ ਤੇ ਹੁਣ ਆਪਾਂ ਦੁਬਾਰੇ ਤੇ ਟ੍ਰੇਨ 'ਚੋਂ ਕਦੀ ਉੱਤਰ ਜਾਂਦੇ ਹਾਂ ਕਦੀ ਬੈਠ ਜਾਂਦੇ ਹਾਂ ਅਤੇ ਮੈਂ ਹੁਣ ਦੁਬਾਰੇ 'ਤੇ ਜਿਹੜੀ ਵੀਡੀਓ ਹੈ ਫੋਨ 'ਚ ਬਣਾਉਣ ਲੱਗ ਗਿਆ ਕਿਉਂਕਿ ਪਤਾ ਨਹੀਂ ਕਹਤੇ ਅੱਤ ਪਈ ਹੋਈ ਹੈ ਕੰਫਰਟੇਬਿਲਿਟੀ ਆਪਾਂ ਨੂੰ ਜ਼ਿਆਦਾ ਚਾਹੀਦੀ ਹੁੰਦੀ ਹੈ ਅਤੇ ਜਿਹੜੀ ਕੰਫਰਟ ਮੈਂ ਫੀਲ ਕਰਦਾ ਉਹ ਫੋਨ 'ਚ ਥੋੜ੍ਹੀ ਜ਼ਿਆਦਾ ਕਰਦਾ ਅਤੇ ਅਸੀਂ ਲਗਭਗ ਕਿੰਨੇ ਵਜੇ ਬੈਠੇ ਤੇ ਆਪਾਂ ਟ੍ਰੇਨ 'ਚ 2-3 ਵਜੇ ਬੈਠੇ ਤੇ ਅਤੇ ਬਸ ਚਲੇ ਰਹੇ ਹਾਂ ਜਦੇ ਹੁਣ 4-5 ਘੰਟੇ ਹੋ ਗਏ ਸਾਨੂੰ ਬੈਠਿਆਂ ਨੂੰ ਅਤੇ ਆਪਾਂ ਨਾ ਆ ਜਾਣਾ ਯਾਰ ਟਾਵਰ ਗਿੱਲੜੀ 'ਚ ਜਾਣਾ ਆ ਮੈਂ ਤੁਹਾਨੂੰ ਦੱਸਦਾ ਕੀ ਸੀਨ ਹੋ ਰਿਹਾ ਸਾਡੇ ਨਾਲ ਬਹੁਤ ਮੁਸ਼ਕਲ ਤੋਂ ਬਾਅਦ ਅਸੀਂ ਟ੍ਰੇਨ ਛੱਡੀ ਹੈ ਟ੍ਰੇਨ ਵੀ ਕਹਿੰਦੀ ਹੋਣੀ ਵੀ ਕਿੱਥੇ ਫਸ ਗਈ ਅੱਜ ਇੱਕ ਸਟੇਸ਼ਨ 'ਤੇ ਦੂਏ ਸਟੇਸ਼ਨ ਵਜੇ ਲਏ ਕਰਦੇ ਦੂਏ 'ਤੇ ਦੂਏ ਵਜੇ ਲਏ ਕਰਦੇ ਮਤਲਬ ਆਖਰੀ ਐਂਡ ਤੱਕ ਇੰਨੇ ਕੁ ਫ੍ਰੀ 'ਤੇ ਅੱਜ ਅਤੇ ਬਸ ਹੁਣ ਦੇਖਦੇ ਹਾਂ ਬਕਿੰਗਮ ਪੈਲਸ ਦਾ ਬਣ ਰਿਹਾ ਕਹਿੰਦੇ ਮੂਡ ਬਾਕੀ ਦੇਖਦੇ ਹਾਂ ਹਲੇ ਸਭ ਤੋਂ ਪਹਿਲਾਂ ਤਾਂ ਵਾਸ਼ਰੂਮ ਬਹੁਤ ਔਖਾ ਲੱਭਿਆ ਸਾਨੂੰ ਇੱਥੇ ਕਿਉਂਕਿ ਇੱਥੇ ਜਗ੍ਹਾ ਦੀ ਕਮੀ ਕਰਕੇ ਤਾਂ ਵਾਸ਼ਰੂਮਾਂ ਦੀ ਕਮੀ ਤਾਂ ਹੋਊਗੀ ਉਹ ਤੁਹਾਨੂੰ ਪਤਾ ਹੀ ਹੈ ਪਬਲਿਕ ਬਾਰੇ ਇੰਨਾ ਵੀ ਨਹੀਂ ਕੋਈ ਸੋਚਦਾ ਹੁੰਦਾ ਪਰ ਜ਼ਰੂਰੀ ਚੀਜ਼ ਹੈ ਸੋਚਣਾ ਚਾਹੀਦਾ ਅਤੇ ਉਹ ਸੰਗਤਾਂ ਦੁਬਾਰੇ ਤਾਂ ਫਿਰ ਚੱਲ ਗਈਆਂ ਲੰਡਨ ਦੀ ਸੜਕ 'ਤੇ ਧੱਕੇ ਖਾਣੇ ਵਾਸਤੇ ਧੱਕੇ ਇਸ ਕਰਕੇ ਕਿਉਂਕਿ ਸਾਡੇ ਕੋਲ ਟਾਈਮ ਬਹੁਤ ਹੈ ਵੇਸਟ ਕਰਨ ਨੂੰ ਅਤੇ ਹਲੇ ਵੀ 4 ਪਏ ਹੈ ਕਿਉਂਕਿ ਇਹ ਪਤਾ ਨਹੀਂ ਕਿਆ ਇਹ ਵਿੱਚ ਅਨਟੋਲਡ ਸਟੋਰੀ ਸਮਥਿੰਗ ਕਰਕੇ ਨਾਮ ਦੀ ਜਗ੍ਹਾ ਹੈ ਭੂਤੀਆ ਭਾਤੀ ਵਾਲੀ ਹੈ ਕੋਈ ਕਿ ਆਪਣਾ ਐਡਾ ਹੈ ਨਹੀਂ ਇੰਟਰਸਟ ਇਹ ਚੀਜ਼ਾਂ 'ਚ ਨੀਚੇ ਨੂੰ ਵੀ ਜਾ ਸਕਦੇ ਹਾਂ ਪਤਾ ਨਹੀਂ ਨੀਚੇ ਜਾਂਦੀ ਕਿਹੜੀ ਅੰਡਰਗਰਾਊਂਡ 'ਚ ਥੋੜ੍ਹੀ ਜਾਣਾ ਆਪਾਂ ਅਤੇ ਠੰਡ ਕਿੰਨੀ ਕੁ ਰਮਨ ਹੁਣ ਠੀਕ ਹੈ ਮੌਸਮ ਪਹਿਲਾਂ ਨਾਲੋਂ ਪਹਿਲਾਂ ਤਾਂ ਬਹੁਤ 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 ਜ਼ਿਆਦਾ ਠੰਡ ਸੀ ਇਹ ਪਿੱਛੇ ਸ਼ਾਇਦ ਬੱਚਿਆਂ ਦਾ ਟ੍ਰਿਪ ਆਇਆ ਹੋਇਆ ਸਕੂਲ ਤੋਂ ਤਾਂ ਕਰਕੇ ਇਹਨਾਂ ਨੇ ਸਾਰਿਆਂ ਨੇ ਇੱਕ ਤਰ੍ਹਾਂ ਦੇ ਬੈਗ ਲਏ ਹੋਏ ਹੈ ਅਤੇ ਇੱਧਰ ਟ੍ਰੈਮਪਸ ਚੱਲ ਰਹੀਆਂ ਹੈ ਟ੍ਰੈਮਪਸ ਨਹੀਂ ਸੱਚ ਬੱਸਾਂ ਚੱਲ ਰਹੀਆਂ ਹੈ ਲਾਲ ਲਾਲ ਰੰਗ ਦੀਆਂ ਸਾਰੀਆਂ ਭੀੜ ਦੇਖ ਲਓ ਬਾਕੀ ਲੰਡਨ 'ਚ
ਤੁਹਾਨੂੰ ਸਾਰਿਆਂ ਨੂੰ ਕਿੰਨਾ ਚਾਅ ਹੈ ਸਾਡੇ ਰਿਸ਼ਤੇਦਾਰਾਂ ਦੇ ਪੁਰਾਣੇ ਘਰ 'ਚ, ਘਰ ਤੁਹਾਨੂੰ ਉੱਥੇ ਬਾਹਰ ਲੈ ਕੇ ਜਾਊਂਗਾ ਮੈਂ ਪੁਰਾਣੇ ਘਰ ਦੇ, ਸਾਡੇ ਰਿਸ਼ਤੇਦਾਰ ਹੈ ਯਾਰ ਇਹ ਰਾਣੀ ਨੀ, ਰਾਣੀ ਨੀ ਬਕਿੰਗਮ ਪੈਲਸ ਹੈ ਜਿਸਕਾ, ਉਹ ਸਾਡੇ ਰਿਸ਼ਤੇਦਾਰ ਹੈ। ਇਹ ਆ ਏ ਜੀ ਲੋਕੇਸ਼ਨ, ਬੜੀ ਟੌਪ ਦੀ ਸਫਾਈ ਬਹੁਤ ਜ਼ਿਆਦਾ ਹੈ, ਦੂਰੋਂ ਫੋਟੋਆਂ ਬੜੀਆਂ ਸੋਹਣੀ ਸੋਹਣੀਆਂ ਆਉਂਦੀਆਂ ਹੈ। ਅਤੇ ਆਹ ਵੇਟ ਵਾਲਾ ਦੱਬ ਤਿਆ, ਅਤੇ ਹਲੇ ਤਾਂ ਲਾਲ ਬੱਤੀ ਹੈ, ਚਲੋ ਦੱਬ ਦਿੰਦੇ ਹਾਂ, ਆ ਜਾਓ ਟੀਮ ਚੈੱਕ ਕਰੋ ਕਿੰਨੀ ਸੋਹਣੀ ਹੈ ਇਹ ਤਾਂ ਸੋਹਣੀ ਹੀ ਹੈ, ਉਹ ਥੋੜ੍ਹੀ ਲਾਲ ਰੰਗ 'ਚ ਬੱਸਾਂ ਚੱਲਦੀਆਂ ਲੰਡਨ 'ਚ, ਚੜ੍ਹਾਈ ਹੈ ਲੰਡਨ ਦੀ ਪੂਰੀ। ਇਹ ਤੁਸੀਂ ਇਸ ਵਲੌਗ 'ਚ ਤਾਂ ਇੱਕ ਚੀਜ਼ ਸੁਣੀ ਹੋਣੀ, ਕਿਆ ਸਿਰਾ ਹੈ, ਕਿਆ ਘੈਂਟ ਹੈ, ਅਤੇ ਮਤਲਬ ਲੋਕੇਸ਼ਨ ਹੀ ਇਹੋ ਜਿਹੀ ਆ ਰਹੇ ਹੁਣ, ਕਹਿ ਕੇ ਆ ਸਕਦੇ ਹਾਂ ਬਹੁਤ ਸੋਹਣਾ ਹੈ। ਇਸ ਤੋਂ ਉੱਪਰ ਮੇਰੇ ਹਿਸਾਬ ਨਾਲ ਹਲੇ ਤੱਕ ਤਾਂ ਅਸੀਂ ਇੱਕ ਟਰਕੀ ਓ ਦੇਖਿਆ ਹੈ ਨਾ, ਟਰਕੀ ਵਧੀਆ ਗਏ, ਟਰਕੀ ਦਾ ਲੈਦਾ ਮਤਲਬ ਅਲੱਗ ਚੀਜ਼ ਡਿਫਰੈਂਟ ਜਾਏ, ਮੈਂ ਬਟਨ ਲਾ ਲਿਆ ਤਾ, ਮੈਨੂੰ ਠੰਡ ਲੱਗ ਰਹੀ ਸੀ, ਖੋਲਦਾ ਚੰਗਾ ਜਿਹਾ ਲੱਗਦਾ, ਅਤੇ ਟਰਕੀ ਦਾ ਥੋੜ੍ਹਾ ਜਿਹਾ ਡਿਫਰੈਂਟ ਜਾਏ, ਪੁਰਾਣਾ ਬਣਿਆ ਹੋਇਆ ਉਹ ਵੀ, ਪਰ ਉੱਧਰ ਉਹਦੇ ਘਰ ਉੱਚੇ ਨੀਵੇਂ ਜੇ, ਇਹਦੇ ਹੈ ਪਲੇਨ ਹੈ, ਪਰ ਜਿਹੜਾ ਕਹਿ ਦਿੰਦੇ ਹੈ ਡਿਜ਼ਾਇਨ ਕਰਿਆ ਹੋਇਆ ਇਹ, ਠੀਕ ਹੈ ਪਲੈਨਡ ਸਿਟੀ ਕਹਿ ਦਈਏ ਜਿਹਨੂੰ, ਤਾਂ ਉਹ ਲੰਡਨ ਹੈ ਬੈਸਟ। ਬਾਕੀ ਅਸੀਂ ਐਂ ਸੋਚ ਰਹੇ ਤੇ ਜਿੰਨੇ ਅਸੀਂ ਨੀਚੇ ਉਹਦੇ 'ਚ ਚੱਲ ਰਹੇ ਹਾਂ, ਟ੍ਰੇਨਾਂ 'ਚ ਚੱਲ ਰਹੇ, ਅੰਡਰਗਰਾਊਂਡ ਚੱਲ ਰਹੇ, ਮੈਟਰੋ 'ਚ, ਜੇ ਇਨ ਕੇਸ ਉਰੇ ਮਾੜਾ ਮੋਟਾ ਵੀ ਉਹ ਆ ਗਿਆ ਕਿਆ ਕਹਿੰਦੇ ਉਹਨੇ ਭੁੱਗਾਂ ਵਗੈਰਾ ਭਚਾਲ ਆ ਗਿਆ, ਤਾਂ ਤੁਸੀਂ ਐਂ ਦੇਖੋ ਇਹ ਇੰਨਾ ਕੁ ਰਹਿ ਜੂਗਾ, ਮਤਲਬ ਆਪਾਂ ਜਿੰਨੀਆਂ ਵੀ ਟ੍ਰੈਮਸ ਚੱਲ ਰਹੀ, ਬੰਦੇ ਚੱਲ ਰਹੇ ਵਿੱਚ, ਸਾਰਾ ਕੁਛ ਸਿਰਫ ਇੰਨਾ ਕੁ ਇਕੱਠਾ ਕਰ ਦੂਗਾ, ਉੱਪਰੋਂ ਸਾਰਾ ਗਿਰ ਜੂਗਾ। ਅਤੇ ਬਿਲਡਿੰਗ ਚੈੱਕ ਕਰੋ ਯਾਰ, ਮਤਲਬ ਅਲੱਗ ਹੀ ਦੁਨੀਆਂ 'ਤੇ ਚੱਲ ਰਿਹਾ ਇਹ, ਮੈਂ ਦੱਸ ਬਿਲਡਿੰਗ ਦੇ ਬਾਹਰ ਆਹ ਚੀਜ਼ ਕੌਣ ਲਾਉਂਦਾ ਹੁੰਦਾ, ਤੁਸੀਂ ਆਪ ਸੋਚ ਕੇ ਹੈਰਾਨ ਹੈ, ਦੇਖ ਲਓ ਤੁਸੀਂ ਕਿਹਾ ਅਸੀਂ ਸੋਚ ਕੇ ਹੈਰਾਨ ਹੈ। ਅਤੇ ਬਹੁਤ ਸੋਹਣੀ ਲੱਗਦੀ ਹੈ, ਇੱਕਦਮ ਦੀ ਫੋਟੋ ਕਰ ਦਿੰਦੇ ਹਾਂ, ਆਹ ਵੀ ਦੇਖੋ ਇੱਧਰ ਡਿਜ਼ਾਇਨ ਆ ਕਿੰਨੀ ਕਿੰਨਾ ਸੋਹਣਾ ਹੈ। ਹੌਲੀ ਹੌਲੀ ਆਪਾਂ ਬਕਿੰਗਮ ਪੈਲਸ ਦੇ ਬਿਲਕੁਲ ਕੋਲ ਜਾਂਦੇ ਹੋਏ, ਵਾਈ ਵਾਰੀ ਹੈ, ਬਹੁਤ ਸੋਹਣੀ ਸੋਹਣੀ ਹਾਂਜੀ ਆ ਜਾਓ, ਕਿਆ ਹੋ ਗਿਆ ਰੁਕ, ਰਮਨ ਨੂੰ ਕਿਆ ਦੇਖ ਗਿਆ, ਹਾਊਸ ਆਫ ਵੰਡਰਸ, ਹੈਰੀ ਪੋਟਰ ਦੀ ਦੁਕਾਨ। ਸੋ ਸਵਾਗਤ ਹੈ ਤੁਹਾਡਾ ਕਾਹਦੇ ਚ, ਹਾਊਸ ਆਫ ਵੰਡਰਸ ਚ ਤੁਹਾਡਾ ਸਵਾਗਤ ਹੈ, ਤੇ ਇਹ ਹੈ ਹੈਰੀ ਪੋਟਰ ਵਾਲੀ ਦੁਕਾਨ। ਇਹ ਹੈਰੀ ਪੋਟਰ ਵਾਲੀ ਤਾਂ ਦੁਕਾਨ ਹੈ, ਬਹੁਤ ਸੋਹਣਾ ਕੰਸੈਪਟ ਹੈ ਵੈਸੇ ਤਾਂ ਇਹ, ਬਟ ਇਹ ਤਾਂ ਹੈ ਕਿਉਂਕਿ ਇਹ ਚੀਜ਼ ਜਿਹੜਾ ਹੈਰੀ ਪੋਟਰ ਉਹ ਸੀਰੀਜ਼ ਹੈ ਉਹ ਸਕੋਟਲੈਂਡ ਬਣੀ ਹੋਈ ਹੈ, ਸਕੋਟਲੈਂਡ ਯੂਕੇ ਦਾ ਇੱਕ ਪਾਰਟ ਹੈ। ਆ ਉੱਲੂ ਘੈਂਟ ਚੀਜ਼ਾਂ ਸਾਰੀਆਂ,
ਵੀ ਚੈੱਕ ਕਰ ਸਕਦੇ ਆ ਕਿਵੇਂ ਦੀ ਆ ਰਹੀ ਕਿਵੇਂ ਦੀ ਬਾਈ ਵਾਰੀ। ਐਂ ਲੱਗ ਰਿਹਾ ਪੋਰਸ ਏਰੀਏ ਜਾ ਫਿਰਦੇ ਆ, ਬਹੁਤ ਜ਼ਿਆਦਾ ਸਫਾਈ ਦੇਖੋ, ਜਮਾਂ ਮਿੱਟੀ ਨਹੀਂ, ਮੈਨੂੰ ਜਮਾਂ ਧੂੜ ਨਹੀਂ ਹੈ ਉਰੇ। ਆਪਾਂ ਕਹਿ ਸਕਦੇ ਹਾਂ ਬਾਹਰ ਤਾਂ ਮਿੱਟੀ ਵੀ ਨਹੀਂ ਉੜਦੀ, ਉਰੇ ਆਪਾਂ ਕਹਿ ਸਕਦੇ ਹਾਂ, ਪਰ ਹੋਰ ਜਗ੍ਹਾ ਨਹੀਂ ਕਹਿ ਸਕਦੇ। ਸ਼ਹਿਰ ਸ਼ਹਿਰ ਦਾ ਫਰਕ ਹੈ। ਇੱਥੇ ਤਾਂ ਨਾ ਸਿਰਫ ਪ੍ਰੋਬਲਮ ਕਾਹਦੀ ਹੈ, ਵੈਦਰ ਦੀ ਹੈ, ਬਾਕੀ ਨੈਕਸਟ ਲੈਵਲ ਹੈ ਹਰੇਕ ਚੀਜ਼। ਥੋੜ੍ਹੀ ਜਿਹੀ ਮਹਿੰਗਾਈ ਜ਼ਿਆਦਾ ਹੈ, ਥੋੜ੍ਹੀ ਜਿਹੀ ਕਹਿ ਦਈਏ ਇਨਕਮ ਵੀ ਹੈਗੀ ਇੱਥੇ ਲੰਡਨ 'ਚ ਜ਼ਿਆਦਾ। ਨੋਰਮਲੀ ਪਹਿਲਾਂ ਵੀ ਦੱਸਿਆ ਸੀ ਪਿਛਲੇ ਵਲੌਗ 'ਚ ਕਿ ਇੱਥੋਂ ਇਹ ਕਿੰਨੇ ਪੈਸੇ ਮਿਲਦੇ ਆ, 80 ਪਾਉਂਡ ਕੈਸ਼ 'ਤੇ ਮਿਲੀ ਜਾਂਦੇ ਆ। ਇਹ ਹੈ ਜੀ ਐਂਟਰੈਂਸ ਇਹਦੀ। ਕਿਆ ਹੋ ਗਿਆ? ਓਕੇ ਸੋਰੀ, ਐਂਟਰੈਂਸ ਉਸ ਸਾਈਡ ਨੂੰ, ਇੱਧਰ ਬਾਹਰ ਆਉਣੇ ਵਾਲੇ। ਖੜ ਜਾ ਖੜ ਜਾ ਖੜ ਜਾ, ਇੱਧਰ ਨੂੰ ਇੱਧਰ ਨੂੰ ਆਪਾਂ ਉੱਧਰੋਂ ਐਂਟਰ ਹੋ ਸਕਦੇ ਹਾਂ। ਪਹੁੰਚ ਗਏ ਆਪਾਂ ਅੰਦਰ, ਅਤੇ ਇਹ ਹੈ ਬਕਿੰਗਮ ਪੈਲਸ, ਇਹਨਾਂ ਦਾ ਰਾਜਿਆਂ ਦਾ ਮਹਿਲ, ਰਾਜੇ ਰਾਣੀ ਦਾ। ਅਤੇ ਉਹ ਦੇਖੋ ਉਹ ਬਣਿਆ ਹੋਇਆ ਛਤਰ ਮੁਰਗ ਜਿਹਾ, ਪਤਾ ਨਹੀਂ ਕਿਹਾ ਇਹ। ਅਤੇ ਇੱਧਰ ਸਾਫ਼ ਸਫਾਈ ਦੇਖ ਸਕਦੇ ਤੁਸੀਂ, ਆਹ ਰੋਇਲ ਮੇਲ ਦੀਆਂ ਖੜੀਆਂ 3-4 ਗੱਡੀਆਂ, ਕਿਉਂਕਿ ਉਹ ਵੀ ਇਹਨਾਂ ਦੀ ਇਹਨਾਂ ਰੋਇਲ ਮੇਲ ਹੈ ਜਿਹੜੀ ਕੰਪਨੀ ਆ ਰਹੇ। ਅਤੇ ਰੋਇਲ ਨਾਮ ਦੀ ਹਰੇਕ ਚੀਜ਼ ਵੈਸੇ ਇਹਨਾਂ ਦੀ ਉਹ ਹੈ। ਉਹ ਦੇਖ ਕਿਹੜੀ ਕਿਹੜੀ ਕੰਟਰੀ ਦਾ ਝੰਡਾ ਲੱਗਿਆ ਵਾ, ਮੈਂ ਕਹਿੰਦਾ ਸਾਰੀ ਕੰਟਰੀਆਂ ਦੇ ਝੰਡੇ ਲੱਗੇ ਹੋਏ ਹੈ ਨਾ, ਉੱਧਰ ਸਾਰੀ ਕੰਟਰੀਆਂ ਦੇ ਝੰਡੇ ਲੱਗੇ ਹੋਏ ਆ। ਕੈਂਟ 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 ਚੀਜ਼ ਤੋਂ ਇਹ ਇੱਦਾਂ ਦਾ ਦਿਖਦਾ ਏ, ਮਾਂ ਨੇ ਜਵਾਕ ਜਾ ਪਿਆ ਹੋਇਆ ਗੱਛ 'ਚ। ਇੱਧਰ ਆਹ ਗਡਾਸਾ ਚੱਕੀ ਖੜੀ ਸ਼ੇਰ ਦੇ ਕੋਲ, ਇੱਧਰ ਆਹ ਬੰਦਾ ਖੜਿਆ ਏ ਸ਼ੇਰ ਦੇ ਕੋਲ। ਬਸ ਹੋਰ ਤਾਂ ਕੁਛ ਹੈ ਨਹੀਂ ਐਕਸਪਲੇਨ ਕਰਨ ਨੂੰ, ਬਸ ਇਹ ਹੈ ਜੀ ਜਿਹੜੀ ਫਾਈਨਲ ਡੈਸਟੀਨੇਸ਼ਨ ਸੀ ਆਪਣੀ ਅੱਜ ਦੀ ਲੰਡਨ ਦੀ। ਠੀਕ ਹੈ, ਕਿਆ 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 ਦੇਖਿਆ ਆਪਾਂ? ਇੱਕ ਬਿਗ ਬੈਨ ਦੇਖਿਆ, ਬਕਿੰਗਮ ਪੈਲਸ ਦੇਖਿਆ, ਲੰਡਨ ਬ੍ਰਿਜ ਦੇਖਿਆ, ਲੰਡਨ ਆਈ ਵੀ ਦੇਖਿਆ, ਲੰਡਨ ਬ੍ਰਿਜ ਵੀ ਦੇਖਿਆ, ਬਿਗ ਬੈਨ, ਲੰਡਨ ਆਈ, ਆਹ ਪੈਲਸ, ਬਾਕੀ ਬੱਸਾਂ ਟ੍ਰੇਨਾਂ ਉਹ ਤਾਂ ਸਫ਼ਰ ਕੀਤਾ ਆਉਂਦੇ ਨਹੀਂ ਉਹਨਾਂ ਦਾ। ਅਤੇ ਇੱਧਰ ਝੰਡੇ ਜਿਹੇ ਲੱਗੇ ਵੀ ਦੇਖਦੇ, ਇੱਕ ਇੱਕ ਫੋਟੋ ਖਿੱਚਦੇ ਹੈ ਅਤੇ ਬਸ ਫਿਰ ਰਵਾਨਾ ਹੁੰਦੇ ਹੈ, ਕਿਉਂਕਿ ਸਾਡੀ ਬੱਸ ਵੀ ਹੈਗੀ 7:30 ਹੋ ਗਏ ਹੁਣ ਨਾ ਟਾਈਮ ਦਾ, ਮੈਂ ਤੁਹਾਨੂੰ ਦਿਖਾਉਣਾ ਸੀਰੀਅਸਲੀ, ਮਜ਼ਾਕ ਦੀ ਕੋਈ ਗੱਲ ਨਹੀਂ, ਇਹਦੇ 'ਚ 7:20 ਹੋ ਗਏ। ਠੀਕ ਹੈ, ਅਤੇ ਤੁਸੀਂ ਦੇਖ ਸਕਦੇ ਹਾਂ ਹੁਣ ਜਿਹੜੇ ਦਿਨ ਹੈ ਲੰਬੇ ਹੋਣ ਲੱਗ ਗਏ, ਉਰੇ ਹਨੇਰਾ ਛੇਤੀ ਨਹੀਂ ਹੁੰਦਾ ਹੈ, ਹੁਣ ਲੇਟ ਹੁੰਦਾ ਹੈ। ਬਾਕੀ ਲੱਗਦੇ ਆ ਨਾ ਵੀ ਬਾਹਰ ਫਿਰਦੇ ਆ, ਸਹੀ ਗੱਲ ਹੈ। ਇਹ ਆਪਣੀ ਟੌਰ ਆਪਣੇ ਗੈਲੇ ਰੱਖ ਰਿਹਾ ਹੈ, ਇਹ ਨਹੀਂ ਛੱਡਦਾ। ਅਤੇ ਘੈਂਟ ਚੀਜ਼ ਜਿਹੜੀ ਕਹਿ ਦਈਏ ਉਹ ਹੈ ਇਹ। ਉਹ ਤੁਹਾਨੂੰ ਥੋੜ੍ਹਾ ਜਿਹਾ ਚੇਂਜਿਸ ਲੱਗ ਰਹੇ ਹੋਣਗੇ, ਕਿਉਂਕਿ ਮੈਂ ਦੁਬਾਰਾ 'ਤੇ ਜੈਕਟ ਪਾ ਲਈ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ। ਅਤੇ ਬਾਕੀ ਆਹ ਟੈਕਸੀਆਂ 'ਤੇ ਡਿਫਰੈਂਟ ਡਿਫਰੈਂਟ ਜੇ ਇਹਨਾਂ ਨੇ ਸਟਿੱਕਰ ਸਟੁੱਕਰ ਜੇ ਲਾਏ ਹੋਏ ਹੈ। ਬਾਕੀ ਇਹ ਬਕਿੰਗਮ ਪੈਲਸ ਹੈ, ਬਸ ਮੈਂ ਕਿਆ ਕਹੀਏ, ਬਸ ਠੀਕ ਹੈ।
ਮਤਲਬ ਬਣਾਇਆ ਹੋਇਆ, ਅਗਲਿਆਂ ਨੇ ਆਪਣਾ ਬਣਾਇਆ ਹੋਇਆ, ਲੋਕਾਂ ਨੇ ਇਹਨੂੰ ਟੂਰਿਸਟ ਅਟਰੈਕਸ਼ਨ ਦਾ ਨਾਮ ਕਿਉਂ ਦਿੱਤਾ ਮੈਨੂੰ ਇਹ ਚੀਜ਼ ਸਮਝ ਨਹੀਂ ਆਈ। ਕਿਉਂਕਿ ਇੱਥੇ ਮੈਂ ਸੁਣਿਆ ਵੈਸੇ ਕਿ ਇੱਥੇ ਪਰੇਡ ਹੁੰਦੀ ਹੈ, ਪਰ ਇਸ ਟਾਈਮ ਨਹੀਂ ਹੋਈ ਸ਼ਾਇਦ, ਸਾਨੂੰ ਤਾਂ ਥੋੜ੍ਹਾ ਜਿਹਾ ਵਧੀਆ ਨਹੀਂ ਲੱਗਿਆ। ਹਾਂ ਸਾਹਮਣੇ ਪਰੇਡ ਹੁੰਦੀ ਹੈ ਜਿੱਥੇ ਝੰਡੇ ਜਿਹੇ ਲੱਗੇ ਹੋਏ ਸੀ। ਇੱਕ ਇਹ ਪੁਤਲੇ ਜਿਹੇ ਬਣੇ ਹੋਏ ਹੈ ਅਤੇ ਇੱਕ ਇਹ ਹੈ, ਇਹ ਹੈ ਬਕਿੰਗਮ ਪੈਲਸ, ਬਸ ਇਹਦੇ 'ਚ ਇਹੀ ਹੈ। ਇੱਕ ਉਹ ਮੂਰਤੀ ਹੈ, ਵੈਸੇ ਠੀਕ ਹੈ, ਲੰਡਨ ਆਈ ਉਹ ਦਿਖਦਾ, ਉਹ ਚੀਜ਼ ਘੈਂਟ ਹੈ ਜਿਹੜੀ ਲੰਡਨ ਆਈ ਵਾਲੀ ਹੈ। ਤੁਸੀਂ ਜਦ ਵੀ ਲੰਡਨ ਆਓ ਤਾਂ ਇਹਨੂੰ ਦੇਖਣ ਦੀ ਐਡੀ ਹੈ ਨਹੀਂ, ਵੈਸੇ ਜੇ ਪਰੇਡ ਹੋਊਗੀ ਤਾਂ ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰਨਾ। ਵੈਸੇ ਤਾਂ ਅੱਜ ਜਿਹੜੀਆਂ ਤਿੰਨ ਲੋਕੇਸ਼ਨਾਂ, ਚਾਰ ਲੋਕੇਸ਼ਨਾਂ ਅਸੀਂ ਵਿਜ਼ਿਟ ਕੀਤੀਆਂ ਹੈ ਲੰਡਨ ਟ੍ਰਿਪ 'ਚ, ਉਹੀ ਤੁਸੀਂ ਵਿਜ਼ਿਟ ਕਰਨੀਆਂ, ਮੇਨ ਲੋਕੇਸ਼ਨਾਂ ਇਹੀ ਆ ਉਰੇ। ਕਿ ਦੋ ਤਿੰਨ ਲੋਕੇਸ਼ਨਾਂ ਹੋਰ ਵੀ ਹੈ ਜਿਹੜੀਆਂ ਪਾਰਲੀਮੈਂਟ ਵਗੈਰਾ ਕਹਿੰਦੇ ਹੈ, ਅਤੇ ਉਹਦਾ ਆਪਾਂ ਨੂੰ ਇੰਨਾ ਹਿਸਾਬ ਕਿਤਾਬ ਨਹੀਂ ਵੇ ਉਹ ਕਿੱਥੇ ਆ ਕਿੱਥੇ ਨਹੀਂ, ਪਰ ਜਿਹੜੀਆਂ ਮੇਨ ਤੀਆਂ ਉਹ ਆਪਾਂ ਅੱਜ ਗਾਤੀਆਂ। ਹੁਣ ਸੋਚ 'ਚ ਐਂ ਰਹੂਗਾ ਕਿ ਲੰਡਨ ਹੈ ਜਿਹੜਾ ਆਪਾਂ ਗਾਇਆ ਹੋਇਆ, ਠੀਕ ਨਹੀਂ ਹੈ ਸ਼ੁਭੀ? ਬਿਲਕੁਲ ਜੀ, ਬਿਲਕੁਲ ਸਹੀ। ਰਾਮ ਰਾਮ ਜੀ। ਠੰਡ ਤਾਂ ਠੰਡ ਹੈਗੀ ਹੈ ਸਾਡੇ ਲੈਸਟਰ ਨਾਲੋਂ, ਤਾਂ ਇੱਥੇ ਜ਼ਿਆਦਾ ਠੰਡ ਹੈ। ਲੈਸਟਰ ਵਾਲਿਆਂ ਨੂੰ ਤਾਂ ਪਤਾ ਹੀ ਹੋਊਗਾ ਕਿ ਉੱਥੇ ਦਾ ਮੌਸਮ ਠੀਕ ਹੋ ਗਿਆ, ਇੱਥੇ ਥੋੜ੍ਹੀ ਠੰਡ ਜ਼ਿਆਦਾ ਹੈ ਲੰਡਨ 'ਚ। ਸ਼ੁਭੀ ਦੀ ਟੌਰ ਸ਼ੁਭੀ ਦੇ ਨਾਲ ਹਮੇਸ਼ਾ ਤੁਰੀ ਰਹਿੰਦੀ ਹੈ। ਉੱਧਰ ਰਮਨ ਕਿੱਧਰ ਗਈ? ਉਹਨੂੰ ਵੀ ਦੇਖਣਾ ਹੈ, ਉਹ ਵੀਡੀਓ ਬਣਾ ਰਹੀ ਹੈ। ਹਾਂ ਤੁਹਾਨੂੰ ਕਿੱਥੇ ਹੈ ਯਾਰ, ਇਹਦੀ ਜੂਮ ਘੱਟ ਹੁੰਦੀ। ਓ ਹੋ ਆਦੂ ਆਏ, ਉਹ ਹੈ ਦੇਖੋ, ਤੇ ਆਹਾ ਪੁਤਲਾ ਨਾ, ਇਹ ਆਹਾ ਇਹ ਹੈ, ਤੇ ਇਹ ਸ਼ੁਭੀ ਹੈ। ਰਿੰਕੀ ਆ ਕੇ ਪਾਪਾ, ਤੇ ਇਹ ਸਿਟੀ ਰਾਤ ਨੂੰ ਬਿਲਕੁਲ ਨਹੀਂ ਸੌਂਦੀ ਹੈ, ਬਹੁਤ ਮਤਲਬ ਐਂ ਸਮਝ ਲਓ ਰੌਣਕ ਪੂਰੀ ਹੁੰਦੀ ਆ ਰੇ। ਅਸੀਂ ਕੱਲ੍ਹ ਦੇ ਦੇਖ ਰਹੇ ਸੀ ਚੀਜ਼, ਨੋਟਿਸ ਕਰ ਰਹੇ ਹਾਂ, ਬੱਸਾਂ ਹੀ ਬੱਸਾਂ, ਬਸ ਲੋਕ ਭਰੇ ਹੋਏ ਹੈ, ਕੋਈ ਕਿੱਧਰ ਨੂੰ ਜਾ ਰਿਹਾ, ਕੋਈ ਕਿੱਧਰ ਨੂੰ ਜਾ ਰਿਹਾ। ਇਹ ਕੀ ਹੈ, ਕਲੱਬ ਕਲੁੱਬ ਹੈ ਪਤਾ ਨਹੀਂ, ਸੈਲਫ ਸਰਵ ਬਾਰ। ਇਹ ਦੇਖੋ ਥੀਮ ਇਹਦੀ ਯੂਨੀਕ ਜੀ ਥੀਮ ਹੈ, ਇੱਥੇ ਬੰਦੇ ਵੀ ਯੂਨੀਕ ਜਿਹੇ ਬੈਠੇ ਹੈ। ਇੱਥੇ ਵੀ ਅਸੀਂ ਹੁਣ ਜਿੱਥੇ ਆਪਣੀ ਲੋਕੇਸ਼ਨ ਹੈ ਸਾਡੀ, ਉਹ ਹੈਗੀ ਹੈ ਲੰਡਨ ਵਿਕਟੋਰੀਆ ਦੇ ਵਿੱਚ। ਇੱਥੇ ਨਾ ਉਹ ਲਿਖਿਆ ਹੋਇਆ ਜਿੱਦਾਂ ਏਅਰਪੋਰਟ 'ਤੇ ਨਹੀਂ ਲੱਗੇ ਹੋਏ ਹੁੰਦੇ ਵੀ ਕਿਹੜਾ ਟਰਮੀਨਲ 'ਤੇ ਆਉਣੀ ਹੈ ਫਲਾਈਟ, ਪੂਰੇ ਸਾਡੀ ਬੱਸ ਦਾ ਨੰਬਰ ਹੈਗਾ ਇਹ 400 ਕਿੰਨਾ ਦਾ ਵੈਸਟਰ ਲੈਸਟਰ ਕੈਬੇ ਹੋ ਗਿਆ, ਇਹਦੇ 'ਚ ਲਿਖਿਆ ਹੋਇਆ ਖੜ ਦਿਓ, ਇਹ ਹੈਗਾ 440 440 ਨੰਬਰ। ਦੇਖਦੇ ਹਾਂ ਹੁਣ ਆਪਾਂ ਕਿੱਥੇ ਲੱਗਿਆ ਹੋਇਆ, ਏਡਨਬਰਗ ਹੀਥਰੋ, ਮਤਲਬ ਇਹ ਨਾ ਉਹਦੇ ਵਾਂਗ ਚੱਲ ਰਿਹਾ ਹੁਣ, ਇਹ ਬੀ ਵਾਲੇ ਹੈ, ਇਹ ਸੀ ਵਾਲੇ, ਆਹ ਹੁਣ ਬਦਲ ਗਏ, ਉਹ ਹੈ ਦੇਖੋ ਲੈਸਟਰ, ਆਹ ਸਭ ਤੋਂ ਨੀਚੇ ਵਾਲਾ ਇੱਕ ਨੰਬਰ 'ਤੇ ਹੈ, ਅਤੇ ਚੱਲੇ ਬਸ ਹੁਣ 440 ਨੰਬਰ ਬੱਸ ਹੈ ਆਪਣੀ, ਇੱਕ ਨੰਬਰ 'ਤੇ ਹੈ, ਇੱਕ ਨੰਬਰ ਹੈ ਜਿਹੜਾ ਉਹ ਇੱਧਰ ਨੂੰ ਸ਼ੋਅ ਕਰ ਰਹੇ ਹੈ, ਗੇਟ ਨੰਬਰ 0 ਤੋਂ ਲੈ ਕੇ 1 ਤੱਕ, ਸੋ ਗੇਟ ਨੰਬਰ 0 ਤੋਂ ਲੈ ਕੇ 1 ਤੱਕ। ਅਤੇ ਗ੍ਰੀਕਸ ਜਾਣਾ ਬਈ, ਖਾਣ ਕੌਣ ਕਹਿੰਦਾ ਬੰਦ ਹੋ ਗਿਆ, ਨਹੀਂ ਹੋਣ ਲੱਗ ਗਈ ਭੁੱਖ, ਅਸੀਂ ਆਏ ਤੇ ਬਾਹਰ, ਅਸੀਂ ਸੋਚਿਆ ਸਾਈਕਲਾਂ 'ਤੇ ਜਾਊਂਗੇ, ਹੁਣ ਸਾਈਕਲ ਸਾਨੂੰ ਚਲਾਉਣੇ ਨਹੀਂ ਆਉਂਦੇ। ਕੀ ਹੈ ਯਾਰ ਰਮਨ, ਇੰਨੇ ਪੜ੍ਹੇ ਲਿਖੇ ਹੋ ਗਏ ਵੀ ਤੁਸੀਂ,
ਤਾਂ ਜਦ ਅਸੀਂ ਮਾਰਿਆ ਨੈੱਟ ਦੇ ਸਰਚ, ਉੱਥੇ ਦਾ ਸਿਰਫ ਗ੍ਰਿਕਸੇ ਦਾ, ਅਤੇ ਹੁਣ ਸਾਨੂੰ ਮਿਲੀਆਂ ਉਰੇ ਕਹਿੰਦੇ ਇੱਕ ਲਾ ਕੇ ਦੁਕਾਨਾਂ ਵੀ ਹੁੰਦੀਆਂ ਖਾਣੇ ਵਾਲਾ ਸਿਸਟਮ ਆ। ਦੇਖੀਏ ਚੱਲ ਕਿਆ ਕਿਆ ਹੈ ਉਰੇ, ਐਕਸਪਲੋਰ ਏ ਸਹੀ। ਹਰੇ ਟਾਈਮ ਆਪਣੇ ਕੋਲ ਪਿਆ ਘੰਟਾ ਖੰਡ, ਵਿਕਟੋਰੀਆ ਪਲੇਸ ਨਾਮ ਦੀ ਜਗ੍ਹਾ ਇਹ, ਇੱਥੇ ਸਾਰਾ ਕੁਛ ਹੈ ਮੇਰੇ ਹਿਸਾਬ ਨਾਲ, ਮੌਲ ਹੈ ਇਹ ਸਹੀ ਹੈ। ਹੁਣ ਇਹਨਾਂ ਕੋਲੋਂ ਕਿਰਾਇਆ ਹੈ ਖਾਣੇ ਲਈ, ਅਤੇ ਆਹ ਚੌਪਟੀ ਨਿਊਡਲਸ ਪਾ, ਨਿਊਡਲਸ ਨਿਊਡਲਸ ਚਮਚੇ ਖਤਮ ਹੋ ਗਏ ਇਹਦੇ ਕੋਲ, ਹੁਣ ਚਮਚੇ ਇਹਨੇ ਨਵੇਂ ਪਾਏ ਆ। ਸਮਾਨ ਫਿਰ ਬੱਸਾਂ 'ਚ ਖਾਣ ਲਈ, ਮਜ਼ੇ ਆ ਰਹੇ ਆ ਜ਼ਿੰਦਗੀ ਦੇ, ਆਨੰਦ ਆਏ ਪਏ ਲੰਡਨ 'ਚ ਯਾਰ ਨੇ। ਕਿਹੜੇ ਗਾਣਾ ਕੀ ਤਰ੍ਹਾਂ ਲੰਡਨ 'ਚ ਯਾਰ ਹੈ, ਕਿਹੜਾ ਗਾਣਾ ਉਹ ਪਾਣੀ ਲਾ ਕੇ ਆਇਆ ਵਾਸ਼ਰੂਮ 'ਚ ਗਿਆ ਹੁਣ ਬਸ, ਕਿਉਂ ਕਿਉਂਕਿ ਥੋੜਾ ਜਿਹਾ ਉਹ ਰੈਸਟਲੈਸ ਜਿਹਾ ਫੀਲ ਹੋ ਰਿਹਾ ਹੈ। ਬਾਕੀ ਹੁਣ ਆਊਗੀ ਘੰਟੇ ਕੁ ਤੱਕ ਬੱਸ ਹੈ, ਘੰਟੇ ਨਹੀਂ ਅੱਧੇ ਘੰਟੇ ਤੱਕ ਬੱਸ ਹੈ, ਫਿਰ ਅਸੀਂ ਚਲੇ ਜਾਣਾ ਲੰਡਨ ਨੂੰ। ਬਾਏ ਬਾਏ ਕਰ ਦੇਣਾ, ਠੀਕ ਹੈ ਨਾ ਜੀ, ਓਕੇ ਗੁੱਡ ਨਾਈਟ। ਫਾਈਨਲੀ ਅਸੀਂ ਬੈਠ ਕੇ ਬੱਸ 'ਚ ਤੇ ਸਾਨੂੰ ਮਿਲੀ ਹੈ ਲਾਸਟ ਸੀਟ, ਬਹੁਤ ਬਹੁਤ ਧੰਨਵਾਦ। ਚੈੱਕ ਕਰਾਂ ਵੀ ਸਾਰਾ ਕੁਛ ਅਲੱਗ, ਨਹੀਂ ਨਹੀਂ ਪੈਸੇ ਵਾਪਸ ਲੈ ਲਈ ਟਿਕਟ ਕੇ, ਅਤੇ ਇੱਧਰ ਪੂਰੀ ਤਸੱਲੀ ਬਸ ਕੰਮ ਹੋ ਰਿਹਾ, ਸਟਾਰਟ ਨਹੀਂ ਹੈ ਨਾ ਜੀ, ਚਲਾ ਗਈ ਸਟਾਰਟ। ਓਕੇ ਮਤਲਬ ਫੋਨ ਵੀ ਚਾਰਜ ਲਾ ਦੇ, ਫੋਨ ਵੀ ਦੋ, ਦੇਖੋ ਸਾਡੇ ਕੋਲ ਦੋ ਲੀਡਾਂ ਸੀਗੀਆਂ, ਦੋਏ ਲੀਡਾਂ ਫਸਾ ਤੀਆਂ, ਅਤੇ ਰਮਨ ਨੇ ਆਪਣਾ ਫੋਨ ਲਾਇਆ ਨਹੀਂ ਸਾਡੇ ਕੋਲ। ਤਿੰਨ ਲੀਡਾਂ ਕਿਤਨੇ ਵੀ ਆਈ ਪੀ ਦੇ, ਤਿੰਨ ਬੰਦਿਆਂ ਵਾਲੀ ਸੀਟ ਮਿਲੀ, ਤਿੰਨ ਬੰਦਿਆਂ ਵਾਲੀ ਸੀਟ ਬੈਠੇ, ਅਤੇ ਉਹਦੇ ਨਾਲ ਇੱਕ ਫੀਚਰ ਹੀ ਮਿਲਿਆ ਨਾ ਲੱਗਦੀ ਵਾਸ਼ਰੂਮ, ਫਿਰ ਬੰਦ ਖੁੱਲਾ ਥੋੜੀ ਲੱਗੂਗਾ ਅਗਲਾ ਯਾਰ, ਕਿਆ ਪਤਾ ਹੋਏਗਾ ਉਹਦਾ, ਨਹੀਂ ਨਹੀਂ ਕਿਤੇ ਸਰਪ੍ਰਾਈਜ਼ ਮਿਲਿਆ ਨਾ ਚਾਨਣਾ ਜਦੋਂ ਵੀ ਲੱਗ ਰਿਹਾ ਹੱਥ ਨੀ ਪਹੁੰਚਦਾ ਤੇਰਾ, ਬਹੁਤ ਅੱਡੀਆਂ ਚੱਕ ਰਿਹਾ ਤੇ ਬਸ ਵਧੀਆ ਸਾਰਾ ਕੁਝ, ਤੇ ਬਸ ਹੁਣ ਚੱਲਦੇ ਆ ਤੇ ਪਹੁੰਚਦੇ ਆਪਣੇ। ਕਿੰਨੇ ਘੰਟੇ ਦਾ ਸਫ਼ਰ ਹੈ? 3 ਘੰਟੇ ਦਾ, 3 4 ਘੰਟੇ ਦਾ, 4 ਦਾ ਨਹੀਂ, 3 ਸਾਢੇ 3 ਦਾ, ਮਤਲਬ 1 ਵਜ ਕੇ 1.5 ਵਜੇ ਪਹੁੰਚਣਾ ਹੈ ਨਾ। ਠੀਕ ਹੈ, ਬਾਕੀ ਆ ਸੀ ਇੱਕ ਦਿੱਕਤ, ਕਿਤਨਾ ਐਮਰਜੈਂਸੀ ਐਗਜ਼ਿਟ, ਹਾਂ ਤਾਂ ਉਹ ਚੋਂ ਕੋਣ ਭੱਜ ਗਿਆ ਨਾ, ਸਾਰੇ ਭੱਜੂਗੇ ਜੇ ਐਮਰਜੈਂਸੀ ਪੈ ਗਈ। ਜੋ ਦੇਖ ਸਾਈਡ ਮਤਲਬ ਇਹ ਲਾਲ ਜਾ ਪਿਆ ਥੋੜਾ ਜਿਹਾ, ਇਹ ਦੇਖ ਕੱਬੇ ਹੱਥ ਦੀਦੀ ਸਿਰ ਕੇ ਉੱਪਰ ਆ ਜਾਊ ਵੀ ਕੁਛ, ਉਹ ਆਉਂਦਾ ਚੱਕਾ ਸਿਰ ਮੈਂ ਪੜ ਦੀ ਕਿਸੀ ਕੇ ਵੀ ਫਰੈਂਡ ਦੇ ਖੁਲ ਜੂਗਾ। ਪਲੀਜ਼ ਯੂਜ਼ ਹੈਡਫੋਨ।
ਨੋ ਲੈਟਰਿੰਗ ਨੋ ਪੈਟ ਨੋ ਐਲਕੋਹਲ ਪਰਮਿਟਿਡ ਓਕੇ ਜੀ ਚਲੋ ਇਸ ਮਤਲਬ ਤੁਹਾਡੇ ਪਾਸ ਕੁਛ ਵੀ ਨਹੀਂ ਹੈ ਹੈਡਫੋਨ ਯੂਜ਼ ਕਰ ਲੈਂਗੇ ਬਸ ਚਲੋ ਜੀ ਬਸ ਹੋ ਗਈ ਸਟਾਰਟ ਬਾਏ ਟਾਟਾ ਮਿੱਤਰੋ ਪਹੁੰਚ ਗਏ ਹੁਣ ਲੈਸਟਰ ਕਰਤੇ ਆ ਬਾਅਦ ਉਹ ਜੀ ਪਹੁੰਚ ਗਏ ਹੁਣ ਆਪਣੇ ਲੈਸਟਰ 'ਚ ਸਾਰੇ ਜਣੇ ਨੀਂਦ ਚੜ੍ਹੀ ਵੀ ਹੈ ਸਾਰੇ ਹੁਣੇ ਉੱਠੇ ਹੈ ਅਤੇ ਬਸ ਹੁਣ ਘਰ ਜਾਂਦੇ ਹਾਂ ਉਬਰ ਬੁੱਕ ਕਰਾ ਲਈ ਅਤੇ ਮਿਲਦੇ ਹਾਂ ਜਲਦੀ ਹੀ ਨੈਕਸਟ ਵਲੋਗ ਦੇ ਵਿੱਚ ਜਦ ਤੱਕ ਲਈ ਸਟੇ ਟਿਊਨਡ ਬਣੇ ਰਹੋ ਅਤੇ ਲਾਈਕ ਸਬਸਕ੍ਰਾਈਬ ਵਾਲਾ ਕੰਮ ਖਿੱਚ ਕੇ ਰੱਖੋ ਧੰਨਵਾਦ।